जी सत श्री अकाल दोस्तों, मैं कुलवंत सिंह गिल एक बार फिर ताज़ा अपडेट्स लैके हाज़र हो चुके हैं। दोस्तों जिस तरह तुम जानते हो कि असी हर रोज़ पंजाब मसलों पर गलबात करते हैं और साढ़े नाल कैनेडा तो सरी की धरती तो साढ़े सीनियर पत्रकार जिहड़े इत्थे पहुँचे हुए ने निरंजन सिंह जी लहल वो भी मुखातब होंगे। दोस्तों सब तो वड्डी गल ये होती है कि पंजाब की चल रहा है, क्योंकि जिहड़े पंजाब तो बाहर बैठे सूबों चों कोई कैनेडा बैठा है, कोई अमेरिका, कोई आस्ट्रेलिया, कोई न्यूजीलैंड, वख-वख मुल्कां दे विच साडे पंजाबी भाईचारा बैठा है, वो लोग हमेशा उत्सुक रहिंदे ने कि पंजाब च की हो रहा है, पंजाब की सरकार की कर रही है, विरोधी धिर की कर रहे ने, क्योंकि बाहर हुण तां खैर डिजिटल युग हो गया, हर बंदे कोले एक वधिया स्मार्टफोन है, उस स्मार्टफोन दे विच हर इनफॉर्मेशन जिहड़ी अखबारां विच सवेरे छपणी है वो तुरंत उहनां दे मोबाइल दे जरिए उहनां कोले पहुँच जाती है। हुण ये कहना औखा है जां कहना गलत होएगा कि तुहानू इस खबर का लेट पता लगे, इहदा कदे नहीं हो सकता जे तुसीं सोशल मीडिया ते एक्टिव हो, सोशल मीडिया ते अपडेट रहिंदे हो जां खबरां नाल तुहाडा वाह वास्ता, तुसीं आशक हो खबरां दे, तां तुहानू हर खबर मिंटां सकिंटां विच दूर दराडे बैठे पता लग जांदी है कि पंजाब दे विच 10 बजे की होया, 10:15 की होया, 11 बजे की होया, 12 बजे की होया। दोस्तों ताज़ा अपडेट्स बहुत ने। अजीत अखबार के समूह जिन्हों कह सकते हैं मुखी बरजिंदर सिंह हमदर्द, डॉक्टर बरजिंदर सिंह हमदर्द जी, विजिलेंस इनकुआरी बिठाती उन्होंने, क्योंकि पंजाब सरकार दियां जिस तरह पंजाब सरकार चलाना चाहती है उदा अजीत अखबार शायद नहीं चलिया, इस करके पहला कमर्शियल बंद किए, उन्होंने एडवरटाइजमेंट बंद की, एड बंद करन तो बाद विरोधी धिर ने काफ़ी हंगामा किया कि लोकतंत्र का सरासर घाण है, इतने भी चुप नहीं बैठी सरकार, तो हुण विजिलेंस इनकुआरी जांच में बिठा लिया डॉक्टर बरजिंदर सिंह हमदर्द जी ने। 29 जून उन्होंने पेश होने लिए कहा भी अपने सारे डॉक्यूमेंट्स के नाल उत्थे पेश होना विजिलेंस विभाग के मोहाली के। हुण सवाल इत्थे खड़ा हुंदा है भी जिहड़ा पंजाब सरकार की गल मनूगा वह बिल्कुल ठीक रहेगा, जिहड़ा गल नहीं मनूगा वह तो विजिलेंस इनकुआरियां होणगियां। इन्हां गल्लां दा विरोध भगवंत मान जदों मैंबर पार्लीमेंट सी ओपोजिशन च सी उदों इह करदे रहे ने कि सरासर गलत है, इह लोकतंत्र दा घाण, सरकारां जिहड़ियां ने वह बदला खोरू दी नीतियां अपना रहियां ने, सरकारां जिहड़ियां ने वह गलत तरीके दे नाल फसाउणा चाहुंदियां ने। इसे करके कदे सुखपाल सिंह खहरा ते विजिलेंस इनकुआरी, कदे साधु सिंह धर्मसोत, देखो जेडे ठग किस्म के लोग ने, जेडे बेईमान ने, उन्हां दी इनकुआरी बनती है पंजाब सरकार करावे, जिन्हां ने नजायज़ कब्जे किए हुए ने जां जिन्हां ने अपनी जायदाद वध बनाई हुई है उन्हां ते सरकार पूरा शिकंजा कसे, सरकार नूं पूरा अधिकार है। पर असी किसी मीडिया सेंटर नूं, किसी मीडिया हैड नूं टारगेट कर लेना, उहदी पूरी दुनिया विच मिट्टी पलीत कर देना जां पूरी दुनिया के बदनाम करने की कोशिश करना, यह कोई सरकार दियां वधिया कारगुजारियां नहीं है। भगवंत मान साहब नूं जेड प्लस सिक्योरिटी हुण उदू उपर सिक्योरिटी मिल गई, पहला बंदे शायद भगवंत मान कोले घट सी, हुण भगवंत मान दे होर वधाते। भगवंत मान ये गल कहिंदा हुंदा सी जदों मैंबर पार्लीमेंट सी कि यार कोई रेहड़ी ला लो, कोई चाह का कम कर लो, कोई गोलगप्पियां का कम कर लो, भी जरूर तुम लीडरी चाहना जो थोड़ी जान को खतरा, जो थोड़ी जान को खतरा तो फिर लोगों की जान का की बनूगा। तो हुण भगवंत मान तो गल सही ढुकती है, तो सुखबीर बादल ने इस करके तंज कसया भी भाई तू भी हुण कोई रेहड़ी जूड़ी दुकान तो कौन खोल ला जे तैनूं लगता कि तू ये मुख्यमंत्री शिप नहीं कर सकता। पंजाब सरकार अपने लैवल पर काम कर रही है पंजाब सरकार, लेकिन इस तरह की गलबात करना जां किसी नूं फसा देना जां किसी दे जिन प्रतिष्ठा नूं जिन्हों कह सकदा मान सम्मान लूज कर देना, मान साहब शायद ये गल भुल गए, ये सरकार कोई 20-25 साल वास्ते नहीं आई, ये 5 साल वास्ते सरकार आई है, 1.25 साल का समा हो गया, कुछ क साल बाकी ने, उस बाद लोगों ने फिर फैसला कर देना किहड़ी सरकार आउणी, तुसीं चंगे काम करोगे सरकार तुहाडी आऊ, नहीं करोगे तो ओपोजिशन च कोई ना कोई आके बैठ जाए। हालात पहला भी यही सी, हालात अज भी यही ने, यह नहीं है कि पहला
चिट्टा अकाली दे राज वेले जां कांग्रेस दे राज वेले बहुत बिकदा सी, आम आदमी पार्टी दे राज वेले जी बहुत घट गया ना, उल्टा वध पवा गया होवे। गैंगस्टर उदों भी सी, गैंगस्टर अज भी ने, पर आम आदमी पार्टी ये गल कहिंदा हमेशा गैंगस्टर साडे नहीं, पैदा कीते हुए अकालियां ते कांग्रसियां ने पैदा कीते ने। भाई जे अकालियां ते कांग्रेस ने पैदा कीते आ, पर तुसीं खत्म क्यों नहीं करदे इन्हें इस कल्चर? ठीक है, भगवंत मान साहब दे कई फैसले बड़े वधिया ने, शलाघाजोग ने, भी कोई बंदूक बंदाक वाला गाणा नहीं पा सकता, जिहड़ा पाऊगा परचा दर्ज हो जूगा। इन्हां गाणियां ने बड़ी मानसिकता हिलाई हुई सी, पर मानसिकता बुरी तरह पहले हिल चुकी है, हुण हिले होयां दा होर की हिलू। सो बहुत सारिया गल्लां ने, जेलों के पहला भी नशा बिकता सी, जेलों में पहला भी हथियार मिलते सी, जेलों में पहला भी गैंगवार होंदी सी। उदो यही भगवंत मान साहब ने बोलते आ रहे थे कि सरकार का तंत्र फेल है, सरकार दियाँ खुफिया एजेंसियां फेल ने, ये मोबाइल किमें चले गए, नशा किमें चला गया। पर अज भी निरंतर नशा जा रहा है, अज भी मोबाइल बरामद हो रहे हैं, अज भी जेलों के कैदी लालड़ मर रहे हैं। अज ताज़ा अपडेट यह है कि बठिंडा की केंद्रीय जेल के मेरे को खबर आई है, नशीले पदार्थ मिले ने हवालाती बीरबल सिंह के खिलाफ, थाना कैंट के मामला दर्ज किया है, सहायक सुपरडेंट है केंद्रीय जेल बठिंडा जसपाल सिंह के बयान से होया यह मामला दर्ज। ये नशीले पदार्थ कौन पहुँचा जेल के, मोबाइल फोन नंबर सिम कार्ड रिचार्जर जरदा बीड़ी भंग पोस्ते कौन दे के आ? एक बार सानू किसी कैदी ने दस्या, रिहा होए ने, कहते नशा बाहर इन्ना नहीं मिलता जिन्ना जेल चो मिल जाता, जेल च हर चीज़ मिलती है, लेकिन उसके लिए पैसे लगते हैं दुगुने तिगुने, थोनू प्रोवाइड हो जाता। हुण इहदा मतलब थले तो लैके उपर तक लोग मिले हुए ने, इस करके जेलों का सुधार अज तक नहीं होया, इस करके अज तक जेलों के मोबाइल मिलने बंद नहीं हुए। अज भी गैंगवार है, अज भी कतलेआम है, अज भी कैदी हथकड़ियां छड़ा के भज जाते हैं। क्यों भज जाते हैं? यदा मतलब साड़ी जी सुरक्षा के कितने ना कितने चूक हैगी है, कोई ऐसा दरवाजा है जेल विभाग का जिस दरवाजे के सारा कुछ समगल होंगे, इन समगल कहे। पंजाब सरकार आने वाले समय के इस गल का जिन्हों कह सकते हैं जवाब देना पैना है कि जिहड़ियां गल्लां लैके जिहड़े मुद्दियां नूं लैके वो पंजाब दी आवाम दे विच आए सी, पंजाब दे लोकां दे विच आए सी, की वो मुद्दे असीं पूरे कीते, की असीं शुरुआती दौर तो लैके की 1000 रुपया महीना औरतां नूं पेंशन दित्ती, चलो फ्री बिजली देती, बस पास पहले फ्री चलते सी अकाली वेले कांग्रेस वेले, लेकिन इस फ्री बिजली ने बिजली बोर्ड की स्थिति की करती है वह तुहानू शायद सहजे अंदाजा नहीं लाया जा सकता। कई हज़ार करोड़ का बिजली बोर्ड करजाई हो गया, अपनी तनखा लैण वास्ते लोन लेने पै रहे ने, पंजाब सरकार सबसिडी जारी करती है नहीं करती, करती है ये बाद की गल है, लेकिन इस समय पोजिशन यह है कि लोगों नूं तां बेनीफिट मिल रहा है, लेकिन डिपार्टमेंटल लैवल से पावर कारपोरेशन की हालत जिहड़ी है वो दिन ब दिन खस्ता तो खस्ता होंदी जा रही है। ट्रांसपोर्टेशन दे विच कोई बहुता प्रॉफिट नहीं, क्योंकि बीबियां बहुत ने पास वालिया, हुण सारिया बीबियां नूं पता कि असी सरकारी बस में फ्री सफ़र करना है, तो बीबियां भी तुरियां फिरदियां ने गेड़े दिंदियां, हुण बीबियां नूं भी ये नहीं है भी घरे टिक जाना, सरकार नूं कोई सरकार का नुकसान ना करिए। प्राइवेट ट्रांसपोर्टेशन जिहड़ी है वह पूरी तरह नाल डिवेलप हो रही है, प्राइवेट ट्रांसपोर्टेशन वधिया चार्ज के लोगों को सेवा दे रही है, लेकिन सरकारी ट्रांसपोर्टेशन किते ना किते डामाडोल नजर आ रही है। बहुत बड़े पद्धर ते अज सुधार करन दी लोड़ है। अज कपूरथला तो साढ़े कोल खबर आई, कपूरथला के सरकारी हस्पताल दे विच मरीज़ कहिंदे सहूलत कोई नहीं, इत्थे जिहड़े डाक्टर ने वह किस वास्ते रखे ने वह तुहानू दसदे आ, उत्थे मरीज़ जांदा है उन्हें पर्ची बना के रैफर किया जाता भी तू बड़े हस्पताल चल जा, यानी कि कपूरथला का हस्पताल इस योग नहीं है कि तुहाडा इलाज हो सके। तस्वीरां भी तुहानू असीं दिखा रहे हैं भी की हालात ने, एक्सरे मशीन कबाड़ बनी पई है, जे किसी ना खुदा ना खासा किसी का ऑपरेशन करना होवे तां ऑपरेशन करदी सारी किट मरीज़ तो मंगवाई जाती है, उन्होंने कोल किटा है नहीं, जे किटा हैगियां ने शायद वह वरतदे ना होणगे,
ਉਹਦਾ ਮਿਸਯੂਜ਼ ਹੁੰਦਾ ਹੋਊਗਾ। ਇਹ ਇੱਕ ਹਸਪਤਾਲ ਦੀ ਗੱਲ ਨਹੀਂ ਹੈ, ਪੰਜਾਬ ਦੇ ਲਗਭਗ ਸਾਰੇ ਹੋਸਪਿਟਲਾਂ ਦੀ ਇਹ ਪ੍ਰੋਬਲਮ ਚੱਲ ਰਹੀ ਹੈ। ਡਾਕਟਰਾਂ ਦੀ ਘਾਟ ਪਹਿਲਾਂ ਹੀ ਸੀ, ਸਟਾਫ ਦੀ ਘਾਟ ਪਹਿਲਾਂ ਹੀ ਸੀ, ਲੇਕਿਨ ਮੁਹੱਲਾ ਕਲੀਨਿਕ ਦੇ ਨਾਮ 'ਤੇ ਜੋ ਤੰਤਰ ਖੇਡਿਆ ਗਿਆ, ਮੁਹੱਲਾ ਕਲੀਨਿਕ ਦੇ ਨਾਂ 'ਤੇ ਜੋ ਦੱਬ ਕੇ ਪ੍ਰਚਾਰ ਕੀਤਾ ਗਿਆ, ਉਹ ਜਿਹੜੇ ਪੁਰਾਣੇ ਵਿਚਾਰੇ ਤਰਸ ਦੀ ਹਾਲਤ ਵਿੱਚ ਕਮਿਊਨਿਟੀ ਹੈਲਥ ਸੈਂਟਰ ਸੀ, ਉਹਨਾਂ ਦੇ ਬਾਹਰ ਭਗਵੰਤ ਮਾਨ ਦੀ ਫੋਟੋ ਲਾ ਦਿੱਤੀ ਗਈ ਆ, ਮੁਹੱਲਾ ਕਲੀਨਿਕ ਲਿਖਿਆ ਗਿਆ, ਜਿੱਥੇ ਬਾਹਰ ਕਿਤੇ ਲਿਖਿਆ ਹੁੰਦਾ ਸੀ ਹੈਲਥ ਕਮਿਊਨਿਟੀ ਸੈਂਟਰ, ਜੋ ਕਿ ਸਰਕਾਰ ਦਾ, ਹਾਲਾਂਕਿ ਪ੍ਰੋਪਰਟੀ ਸਰਕਾਰ ਦੀ ਹੈ, ਸਰਕਾਰ ਕੁਛ ਵੀ ਕਰ ਸਕਦੀ। ਪਰ ਮੁਹੱਲਾ ਕਲੀਨਿਕ ਦਾ ਫਾਇਦਾ ਤਾਂ ਹੁੰਦਾ ਜੇ ਸਰਕਾਰ ਆਪਣੀਆਂ ਬਿਲਡਿੰਗਾਂ ਬਣਾ ਕੇ ਜਗ੍ਹਾ 'ਤੇ ਉੱਥੇ ਹੈਲਥ ਕਲੀਨਿਕ ਖੋਲ੍ਹਦੀ, ਡਾਕਟਰ ਰੱਖਦੀ। ਹੁਣ ਉਹੀ ਡਾਕਟਰ ਪਹਿਲਾਂ ਸਰਕਾਰੀ ਹਸਪਤਾਲ 'ਚ ਡਿਊਟੀ ਦਿੰਦਾ, ਫਿਰ ਉਹ ਮੁਹੱਲਾ ਕਲੀਨਿਕ 'ਚ ਆਉਂਦਾ, ਉਹਦੀ ਭੱਜ ਨੱਠ ਡਬਲ ਹੋ ਗਈ। ਇਹ ਗੱਲਾਂ ਸਰਕਾਰ ਦੀਆਂ ਲੋਕ ਭਲੀ ਭਾਂਤ ਜਾਣਦੇ ਨੇ ਕਿ ਅੱਜ ਰਿਸ਼ਵਤਖੋਰੀ ਨਹੀਂ ਹੋ ਰਹੀ, ਕਿ ਅੱਜ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ, ਕਿ ਅੱਜ ਲੈਣ ਦੇਣ ਨਹੀਂ ਚੱਲ ਰਿਹਾ, ਸਭ ਕੁਝ ਚੱਲ ਰਿਹਾ, ਲੇਕਿਨ ਅੰਡਰ ਦਾ ਟੇਬਲ। ਅੱਗੇ ਸ਼ਰੇਆਮ ਚੱਲਦਾ ਸੀ ਅਕਾਲੀਆਂ ਅਤੇ ਕਾਂਗਰਸ ਦੇ ਰਾਜ ਵੇਲੇ ਵੀ, ਲਿਆਓ ਜਿੱਤ ਰਜਿਸਟਰੀ ਕਰਾਉਣੀਆਂ, ਲਿਆਓ 1% 2% ਲਿਆਓ। ਹੁਣ 1-2% ਜਿਹੜਾ ਹੈਗਾ ਉਹ ਥੋੜ੍ਹਾ ਚੋਰ ਮੋਰੀ ਰਾਹੀਂ ਮੰਗਿਆ ਜਾ ਰਿਹਾ, ਲੇਕਿਨ ਮੰਗਿਆ ਜ਼ਰੂਰ ਜਾ ਰਿਹਾ। ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਪੰਜਾਬ ਸਰਕਾਰ ਫੜੋਫੜੀ ਨਹੀਂ ਕਰ ਰਹੀ, ਭ੍ਰਿਸ਼ਟਾਚਾਰੀਆਂ ਦੀ ਫੜੋਫੜੀ ਕਰ ਰਹੀ ਹੈ, ਉਹ ਆਪਣੇ ਮੰਤਰੀਆਂ ਨੂੰ ਵੀ ਬਖਸ਼ ਨਹੀਂ ਰਹੀ। ਲੇਕਿਨ ਰੌਲਾ ਇੱਥੇ ਇਹ ਹੈ ਕਿ ਪੰਜਾਬ ਦੇ ਵਿੱਚ ਸਾਰਾ ਦੇ ਬੇੜਾ ਗਰਕ ਹੋਇਆ ਪਿਆ, ਇੱਕੋ ਹਮਾਮ, ਸਭ ਨੰਗੇ ਨੇ, ਕਿਹਨੂੰ ਰੋਕਾਂਗੇ? ਵੀ ਮੈਂ ਇਕੱਲੀ ਦੇ ਮਲਾਜੇਦਾਰ ਵਾਲੇ ਮੈਂ ਕਿਹਦਾ ਮਾਣ ਰੱਖ ਲਾਂ? ਉਹ ਕਥਨ ਇੱਥੇ ਲਾਗੂ ਹੁੰਦਾ ਕਿ ਸਰਕਾਰ ਇਕੱਲੀ ਹੈ, ਮਲਾਜੇਦਾਰ ਵਾਲੇ ਨੇ। ਆਮ ਆਦਮੀ ਪਾਰਟੀ ਦੇ ਵਰਕਰ ਵੀ ਇਹੀ ਗੱਲ ਕਹਿੰਦੇ ਨੇ ਵੀ ਸਾਡਾ ਤਾਂ ਕੰਮ ਹੀ ਨਹੀਂ ਹੋ ਰਿਹਾ ਜੀ, ਫਿਰ ਤੁਹਾਨੂੰ ਵੋਟਾਂ ਪਾਉਣ ਦਾ ਕੀ ਫਾਇਦਾ ਹੋਇਆ? ਕਿਉਂਕਿ ਸਾਡੇ ਲੋਕਾਂ ਨੂੰ ਚਸਕਾ ਪੈ ਚੁੱਕਿਆ, ਉਹ ਥਾਣੇ ਫੋਨ ਕਰਨ ਦਾ ਕਿ ਮੈਂ ਸਰਪੰਚ ਬੋਲਦਾ, ਮੈਂ ਜਹੇਦਾਰ ਬੋਲਦਾ, ਮੇਰਾ ਬੰਦਾ ਛੱਡ ਦਿਓ, ਮੇਰਾ ਬੰਦਾ ਅੰਦਰ ਕਰ ਦਿਓ, ਇਹਦੇ ਪੱਟੇ ਲਾ ਦਿਓ, ਇਹਦੇ ਪੱਟੇ ਨਾ ਲਓ। ਇਹ ਗੱਲਾਂ ਅਕਾਲੀਆਂ ਅਤੇ ਕਾਂਗਰਸ ਵੇਲੇ ਚੱਲਦੀਆਂ ਆ ਰਹੀਆਂ ਨੇ, ਜਿਹੜੀ ਕਿ ਆਮ ਆਦਮੀ ਪਾਰਟੀ ਖਤਮ ਕਰਨਾ ਚਾਹੁੰਦੀ ਹੈ। ਪਰ ਆਮ ਆਦਮੀ ਪਾਰਟੀ ਦੇ ਵਰਕਰ ਉਹ ਉਸ ਖਤਮ ਕਰਨ ਦੇ ਇਸ ਸਟੋਰੀ ਤੋਂ ਦੁਖੀ ਨੇ, ਕਿਉਂਕਿ ਉਹਨਾਂ ਦਾ ਦਬਦਬਾ ਨਹੀਂ ਚੱਲ ਰਿਹਾ, ਉਹਨਾਂ ਦੀ ਗੱਲ ਕੋਈ ਮੰਨ ਨਹੀਂ ਰਿਹਾ, ਪੁਲਿਸ ਨੂੰ ਅਧਿਕਾਰ ਦਿੱਤੇ ਹੋਏ ਨੇ ਕਿ ਗੱਲ ਸੁਣਨੀ ਕਿਸੇ ਦੀ ਨਹੀਂ, ਜੋ ਸੱਚ ਆ ਸੱਚ ਆ, ਝੂਠਾ ਝੂਠਾ। ਰੀਅਲੀ ਐਪਰੀਸ਼ੀਏਟ ਆਮ ਆਦਮੀ ਪਾਰਟੀ ਇਸ ਮਾਮਲੇ ਦੇ ਵਿੱਚ। ਸੋ ਬਹੁਤ ਸਾਰੀਆਂ ਗੱਲਾਂ ਉੱਧਰੋਂ। ਹੁਣ ਲਹਿਲ ਸਾਹਿਬ ਸਾਡੀ ਵੇਟ ਕਰ ਰਹੇ ਨੇ ਕੈਨੇਡਾ, ਅਸੀਂ ਲਹਿਲ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਅਸੀਂ ਇੱਕ ਅੰਤਰਾਲ ਲੈ ਲਈਏ, ਅਸੀਂ ਕਮਰਸ਼ੀਅਲ ਬ੍ਰੇਕ ਲੈ ਲਈਏ, ਬ੍ਰੇਕ ਤੋਂ ਬਾਅਦ ਅਸੀਂ ਫੇਰ ਹਾਜ਼ਰ ਹੋਵਾਂਗੇ। ਜੇ ਤੁਸੀਂ ਕੈਨੇਡਾ ਸੈਟਲ ਹੋਣਾ ਤਾਂ ਸੈਟਲ ਕੈਨੇਡਾ ਇਮੀਗ੍ਰੇਸ਼ਨ ਕੰਪਨੀ ਦੇ ਨਾਲ ਸੰਪਰਕ ਕਰੋ, ਹਰ ਤਰ੍ਹਾਂ ਦਾ ਵੀਜ਼ਾ ਇਹ ਡੀਲ ਕਰਦੇ ਨੇ। ਔਰ ਸੈਟਲ ਕੈਨੇਡਾ ਨੰਬਰ 1 ਕੰਪਨੀ ਹੈ, ਅਪਰੂਵਡ ਕੰਪਨੀ ਹੈ ਕੈਨੇਡਾ ਦੀ, ਤੁਸੀਂ ਉਹਨਾਂ ਦੇ ਨਾਲ ਸੰਪਰਕ ਜਿਹੜਾ ਹੈ ਉਹ ਕਰ ਸਕਦੇ। ਮਿਲਦੇ ਹਾਂ ਇਸ ਕਮਰਸ਼ੀਅਲ ਬ੍ਰੇਕ ਤੋਂ ਬਾਅਦ, ਲਹਿਲ ਸਾਹਿਬ ਨਾਲ ਜੁੜਦੇ ਹਾਂ ਔਰ ਗੱਲਬਾਤ ਕੁਝ ਗੰਭੀਰ ਮੁੱਦਿਆਂ 'ਤੇ ਆਪਾਂ ਲਹਿਲ ਸਾਹਿਬ ਦੇ ਨਾਲ ਕਰਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੈਕਸ ਕੰਸਲਟੈਂਸੀ ਤੋਂ ਵਿਜ਼ਟਰ ਵੀਜ਼ਾ ਅਤੇ ਸਟੂਡੈਂਟ ਵੀਜ਼ਾ ਦੇ ਵਿੱਚ ਡੀਲ ਕਰਦੇ ਹਾਂ। ਪਿਛਲੇ 5 ਸਾਲ ਤੋਂ ਸਾਡੀ ਕੰਪਨੀ ਐਗਜ਼ਿਸਟ ਕਰਦੀ ਹੈ ਸਿਟੀ ਹਾਟ ਖਰੜ ਮੋਹਾਲੀ ਦੇ ਵਿੱਚ, ਅਤੇ ਸਾਡੇ ਵੀਜ਼ਾ ਸਕਸੈਸ ਰੇਸ਼ੋ ਬਹੁਤ ਜ਼ਿਆਦਾ ਵਧੀਆ ਹੈ। ਤੁਸੀਂ ਆਪਣੀ ਜੇ ਫਾਈਲ ਵਿਜ਼ਟਰ ਵੀਜ਼ਾ ਜਾਂ ਸਟੂਡੈਂਟ ਵੀਜ਼ਾ ਦੀ ਲਗਵਾਉਣੀ ਹੈ ਜਾਂ ਕੋਈ ਵੀ ਤੁਹਾਡੀ ਕਿਸੇ ਤਰ੍ਹਾਂ ਦੀ ਵੀ ਕੁਐਰੀ ਹੈਗੀ ਹੈ ਇਸ ਰਿਗਾਰਡਿੰਗ, ਤਾਂ ਤੁਸੀਂ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਸਾਡੇ ਨੀਚੇ ਦਿੱਤੇ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ। ਥੈਂਕ ਯੂ ਸੋ ਮੱਚ ਜੀ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਹਾਰਦਿਕ। ਔਰ ਅਸੀਂ ਸ਼ੋਅ ਕਰ ਰਹੇ ਹਾਂ ਖੁੰਡ ਚਰਚਾ ਪ੍ਰੋਗਰਾਮ, ਔਰ ਸਾਡੇ ਨਾਲ ਕੈਨੇਡਾ ਤੋਂ ਸਾਡੇ ਸੀਨੀਅਰ ਪੱਤਰਕਾਰ ਨਿਰੰਜਣ ਸਿੰਘ ਜੀ ਲਹਿਲ ਹਾਜ਼ਰ ਹੋ ਚੁੱਕੇ ਨੇ, ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹ ਹਮੇਸ਼ਾ ਕਰੰਟ ਵਿਸ਼ਿਆਂ 'ਤੇ ਸਾਡੇ ਨਾਲ ਗੱਲਬਾਤ ਕਰਦੇ ਨੇ, ਹਮੇਸ਼ਾ ਉਹਨਾਂ ਵਿਸ਼ਿਆਂ ਨਾਲ ਅਸੀਂ ਚਰਚਾ ਕਰਦੇ ਹਾਂ ਜਿਨ੍ਹਾਂ ਵਿਸ਼ਿਆਂ ਨਾਲ ਜਿਹੜਾ ਹੈਗਾ ਤੁਸੀਂ ਇੰਟਰਸਟ ਵੀ ਲੈਂਦੇ ਹੋ ਔਰ ਤੁਸੀਂ ਸੁਣਨਾ ਵੀ ਚਾਹੁੰਦੇ ਹੋ, ਖਾਸ ਕਰਕੇ ਨਿਰੰਜਣ ਸਿੰਘ ਜੀ ਲਹਿਲ ਤੋਂ। ਲਹਿਲ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕ੍ਰਾਂਤੀਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਲਹਿਲ ਸਾਹਿਬ, ਇੱਕ ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਪੰਜਾਬ ਰਾਜਸਥਾਨ ਦੀ ਮੀਟਿੰਗ ਹੁੰਦੀ ਹੈ ਪੰਜਾਬ ਸਰਕਾਰ ਨਾਲ, ਮੁੱਖ ਮੰਤਰੀ ਪੰਜਾਬ ਆਪਣਾ ਭਗਵੰਤ ਸਿੰਘ ਮਾਨ ਦੇ ਨਾਲ,
ਅਤੇ ਉੱਥੋਂ ਦੇ ਜਿਹੜੇ ਸਾਂਸਦ ਨੇ ਉਹ ਹਨੂੰਮਾਨ ਬੈਨੀਪਾਲ ਉਹ ਬੇਨਤੀ ਕਰਦੇ ਨੇ ਭਗਵੰਤ ਮਾਨ ਜੀ ਨੂੰ ਕਿ ਸਾਨੂੰ ਪਾਣੀ ਜਿਹੜਾ ਹੈ ਹਨੂੰਮਾਨਗੜ੍ਹ ਅਤੇ ਗੰਗਾਨਗਰ ਲਈ ਦਿੱਤਾ ਜਾਵੇ ਸਿੰਚਾਈ ਦੇ ਵਾਸਤੇ, ਸਾਨੂੰ ਲੋੜ ਹੈ, ਅਸੀਂ ਔਖੇ ਬਹੁਤ ਹਾਂ। ਔਰ ਭਗਵੰਤ ਮਾਨ ਨੇ ਕਮਿਟਮੈਂਟ ਕੀਤੀ ਸੀ 3 ਦਿਨ ਪਹਿਲਾਂ ਕਿ ਅਸੀਂ ਪਾਣੀ ਤੁਹਾਨੂੰ ਜ਼ਰੂਰ ਦੇਵਾਂਗੇ, ਪਰ ਅੱਜ ਭਗਵੰਤ ਮਾਨ ਇਸ ਕਮਿਟਮੈਂਟ ਤੋਂ ਮੁੱਕਰ ਗਏ, ਕਾਰਨ ਕੀ ਹੈ? ਕਾਰਨ ਇਹ ਆ ਵੀ ਅਸਲ 'ਚ ਰਾਜਨੀਤਿਕ ਮੁੱਦਾ ਸੀ। ਸਭ ਤੋਂ ਪਹਿਲਾਂ ਤੇ ਭਗਵੰਤ ਮਾਨ ਦੇ ਉਹਨਾਂ ਬਿਆਨਾਂ ਦੀ ਗੱਲ ਕਰਦੇ ਆ ਜਿਸ ਵੇਲੇ ਪਾਣੀ ਦੀ ਗੱਲ ਚੱਲੀ ਸੀ ਜੀ, ਕਿ ਸਾਡੇ ਕੋਲ ਤੇ ਪੰਜਾਬ ਕੋਲ ਪਹਿਲਾਂ ਹੀ ਪਾਣੀ ਨਹੀਂ, ਪੰਜਾਬ ਤੇ ਪਹਿਲਾਂ ਹੀ ਰਾਜਸਥਾਨ ਬਣਨ ਜਾ ਰਿਹਾ ਤੇ ਪਾਣੀ ਦੀ ਬਿਲਕੁਲ ਉਸ ਵੇਲੇ ਗੱਲ ਸਪਸ਼ਟ ਸੀ ਤੇ ਭਗਵੰਤ ਮਾਨ ਨੇ ਗੱਲ ਕਹੀ ਸੀ ਵੀ ਪਾਣੀ ਦੇ ਮਸਲੇ ਤੇ ਤੇ ਤੁਸੀਂ ਗੱਲ ਨਾ ਕਰੋ। ਉਸ ਵੇਲੇ ਜਦੋਂ ਐਸਵਾਈਐਲ ਨਹਿਰ ਦੀ ਜਿਹੜੀ ਸਮੱਸਿਆ ਸੀ ਤੇ ਉਸ ਵੇਲੇ ਸੁਪਰੀਮ ਕੋਰਟ ਨੇ ਇਹਨਾਂ ਦੋਨਾਂ ਸਟੇਟਾਂ ਨੂੰ ਇੱਕ ਥਾਂ ਬੈਠ ਕੇ ਦੋਨਾਂ ਜਿਹੜੇ ਮੁੱਖ ਮੰਤਰੀ ਸੀ, ਹਰਿਆਣਾ ਮੁੱਖ ਮੰਤਰੀ ਹਰਿਆਣੇ ਦਾ ਤੇ ਮੁੱਖ ਮੰਤਰੀ ਪੰਜਾਬ ਦਾ ਜੀ, ਜਦੋਂ ਉਸ ਵੇਲੇ ਪਾਣੀ ਦੀ ਗੱਲ ਚੱਲੀ ਤੇ ਕਿਉਂਕਿ ਭਾਜਪਾ ਦੀ ਸਰਕਾਰ ਸੀ ਉੱਥੇ ਹਰਿਆਣੇ ਤੇ ਇੱਧਰ ਆਪਣੀ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਸੀ ਤੇ ਉਸ ਵੇਲੇ ਸਪਸ਼ਟ ਤੌਰ ਤੇ ਕਿਉਂਕਿ ਪੰਜਾਬ ਦੇ ਲੋਕਾਂ ਦਾ ਇਹ ਹਮੇਸ਼ਾ ਹੀ ਮੰਗ ਰਹੀ ਹੈ ਕਿ ਪੰਜਾਬ ਕੋਲ ਪਾਣੀ ਪਹਿਲਾਂ ਹੀ ਨਹੀਂ ਹੈ ਤੇ ਪਾਣੀ ਨਹੀਂ ਦਿੱਤਾ ਜਾਏਗਾ। ਸ਼੍ਰੋਮਣੀ ਅਕਾਲੀ ਦਲ ਵੀ ਤੇ ਕਾਂਗਰਸ ਵੀ ਆਪੋ ਆਪਣੇ ਪੱਧਰ ਦੇ ਉੱਤੇ ਪੰਜਾਬ ਦੇ ਪਾਣੀਆਂ ਲਈ ਆਪਣੀ ਜਿਹੜਾ ਉਹ ਵਿਚਾਰ ਚਰਚਾ ਰੱਖਦੇ ਰਹੇ ਨੇ ਔਰ ਡਿਮਾਂਡ ਰਹੀ ਆ ਵੀ ਇਹ ਪਾਣੀ ਨਹੀਂ ਦਿੱਤਾ ਜਾਏਗਾ ਜੀ। ਉਸ ਵੇਲੇ ਇਹਨਾਂ ਨੇ ਸਟੈਂਡ ਲੈ ਲਿਆ ਸੀ, ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਇਹ ਕਿੱਥੋਂ ਇਹਨੇ ਕੱਢ ਕੇ ਨਵਾਂ ਫਾਰਮੂਲਾ ਲੈਣ, ਪਾਣੀ ਬਹੁਤ ਜ਼ਿਆਦਾ ਵੱਧ ਗਿਆ ਤੇ ਰਾਜਸਥਾਨ ਨੂੰ ਪਾਣੀ ਦਿੱਤਾ ਜਾਏ ਤੇ ਸੋ ਇਸ ਕਰਕੇ ਇਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਕਹੀ ਸੀ ਵੀ ਜੇ ਲਹਿਲ ਸਾਹਿਬ ਤੁਹਾਡੀ ਆਵਾਜ਼ ਕੱਟ ਰਹੀ ਹੈ, ਤੁਹਾਡੀ ਆਵਾਜ਼ ਕੱਟਦੀ ਬਹੁਤ ਹੈ ਜ਼ਿਆਦਾ ਹੈ, ਪਤਾ ਨਹੀਂ ਮੈਂ ਬਿਲਕੁਲ ਮੈਂ ਤੇ ਮਤਲਬ ਲਾਈਨ ਤੇ ਹੈ ਔਰ ਜੀ ਜੀ ਤੁਸੀਂ ਕੀ ਕਹਿਣਾ ਸੀ? ਤੁਹਾਡੀ ਗੱਲ ਆਉਣ ਦਾ ਯਾਰ ਹੋਈ ਜਿਹੜੀ ਸੀ ਗੱਲ ਕਹੀ ਹੈ। ਸੋ ਕਹਿਣ ਦਾ ਇਹ ਭਾਵ ਆ ਵੀ ਉਸ ਵੇਲੇ ਜਦੋਂ ਇਹ ਪਾਣੀ ਦੀ ਗੱਲ ਆਈ ਹੈ 1200 ਕੁਛ ਜਿਹੜਾ ਕਿਊਬਿਕ ਪਾਣੀ ਜਿਹੜਾ ਉਹ ਰਾਜਸਥਾਨ ਨੂੰ ਦੇਣ ਦੀ ਗੱਲ ਆਈ ਹੈ ਤੇ ਉਹਦੇ ਵਿਰੋਧ ਦੇ ਵਿੱਚ ਪੰਜਾਬ ਨੇ ਤੇ ਆਉਣਾ ਹੀ ਆਉਣਾ ਸੀ, ਰਾਜਸੀ ਪਾਰਟੀਆਂ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜਾ ਇਹ ਜ਼ਰੂਰ ਗੱਲ ਕਹੀ ਸੀ ਵੀ ਅਗਰ ਇਹ ਵਾਪਸ ਨਾ ਲਿਆ ਗਿਆ ਬਿਆਨ ਤਾਂ ਇਹਦੇ ਅਸੀਂ ਖਿਲਾਫ਼ ਜਿਹੜਾ ਪ੍ਰੋਟੈਸਟ ਕਰਾਂਗੇ। ਸੋ ਦੂਜੀ ਗੱਲ ਇਹ ਪੁੱਛੇ ਵੀ ਤੁਸੀਂ ਪਾਣੀ ਦੀ ਗੱਲ ਦੇਣ ਦੀ ਗੱਲ ਕਰਦੇ ਹੋ, ਪਹਿਲਾਂ ਉੱਥੇ ਦੱਸੋ ਵੀ ਉੱਥੇ ਤੇ ਕੋਲਾ ਵੀ ਨਿਕਲਦਾ ਸੀ ਦੂਜੇ ਸੂਬਿਆਂ ਚ ਬਿਹਾਰ ਚ ਜਾਂ ਰਾਜਸਥਾਨ ਚ ਪੱਥਰ ਨਿਕਲਦਾ, ਕੀ ਇਹ ਸਾਨੂੰ ਫ੍ਰੀ ਦੇਣ ਨੂੰ ਤਿਆਰ ਹੈਗੇ ਨੇ? ਅਸੀਂ ਕਿਸ ਆਧਾਰ ਦੇ ਉੱਤੇ ਜਿਹੜਾ ਪਾਣੀ ਆ ਮਤਲਬ ਰਾਜਸਥਾਨ ਨੂੰ ਦਈਏ? ਇਹ ਬਿਲਕੁਲ ਹੀ ਆਮ ਆਦਮੀ ਪਾਰਟੀ ਦੀ ਪੰਜਾਬ ਨੂੰ ਬਰਬਾਦ ਕਰਨ ਵਾਲੀ ਮਤਲਬ ਇੱਕ ਗੱਲ ਤਾਂ ਲਹਿਰ ਸਾਹਿਬ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਿਆਰ ਸੀ ਅੰਦਰ ਖਾਤੇ ਰਾਜਸਥਾਨ ਨੂੰ ਪਾਣੀ ਦੇਣ ਦੇ ਵਿੱਚ, ਲੇਕਿਨ ਇਹ ਤਾਂ ਵਿਰੋਧੀਆਂ ਨੇ ਇਹ ਪ੍ਰੋਗਰਾਮ ਲੀਕ ਲਿਆ ਵੀ ਇਹ ਗਲਤ ਹੈ। ਉਸ ਤੋਂ ਬਾਅਦ ਜਾ ਕੇ ਮੁੱਖ ਮੰਤਰੀ ਦਾ ਬਿਆਨ ਆਉਂਦਾ ਕਿ ਅਸੀਂ ਪਾਣੀ ਦੇ ਨਹੀਂ ਸਕਦੇ, ਸਾਡੇ ਕੋਲ ਪਾਣੀ ਹੈ ਨਹੀਂ। ਤੁਹਾਨੂੰ ਖੁਦ ਪਤਾ ਵੀ 2024 ਦੀਆਂ ਇਲੈਕਸ਼ਨਾਂ ਜਿਹੜੀਆਂ ਸਾਡੇ ਸਿਰ ਤੇ ਹੋਰ 9 ਮਹੀਨੇ ਦਾ 10 ਮਹੀਨਿਆਂ ਬਾਅਦ ਸਾਡੇ ਸਿਰ ਤੇ ਆ ਰਹੀਆਂ ਤੇ ਇਹੋ ਜਿਹੀ ਜਿਹੜੀ ਰਾਜਨੀਤੀ ਕਰਨੀ ਔਰ ਉਹਦੇ ਚ ਬਾਅਦ ਚ ਜਾ ਕੇ ਪਛਤਾਵਾ, ਕਿਉਂਕਿ ਭਗਵੰਤ ਮਾਨ ਦਾ ਤੇ ਬੇਸਿਕਲੀ ਇਹ ਆਧਾਰ ਬਣ ਚੁੱਕਾ ਕਿ ਉਹ ਹਰ ਚੀਜ਼ ਜਿਹੜੀ ਹੈ ਨਾ ਨਾਪ ਤੋਲ ਕੇ ਜਿਹੜੀ ਆਪਣੇ ਉਹ ਮੂੰਹ ਚੋਂ ਬਾਹਰ ਨਹੀਂ ਕੱਢਦੇ, ਉਹ ਭਾਵਕਤਾ ਜਾਣ ਕੇ ਜੋਸ਼ ਜਾਣ ਕੇ ਉਹ ਨਵੇਂ ਨਵੇਂ ਜਿਹੜੇ ਬਿਆਨ ਹੈ ਉਹ ਜਾਰੀ ਕਰ ਦਿੰਦੇ ਨੇ। ਪਿਛਲੇ ਸਮੇਂ ਦੌਰਾਨ ਜਿੰਨੇ ਵੀ ਬਿਆਨ ਜਾਂ ਚੰਨੀ ਵਾਲੇ ਮਾਮਲੇ ਚ ਵੀ ਗੱਲ ਕਰ ਦਈਏ ਤੇ ਚੰਨੀ ਵਾਲਾ ਮਾਮਲਾ ਜਿਹੜਾ ਸੀ ਅਸਲ ਚ ਤੇ ਭਗਵੰਤ ਮਾਨ ਖੁਦ ਹੀ ਆਪ ਹੀ ਜਿਹੜਾ ਪੁਲਿਸ ਦਾ ਕੰਮ ਕਰ ਰਿਹਾ, ਆਪ ਹੀ ਕੋਰਟ ਦਾ ਕੰਮ ਕਰ ਰਿਹਾ, ਆਪ ਹੀ ਸਜ਼ਾ ਨਿਰਧਾਰਤ ਕਰ ਰਿਹਾ, ਜਦੋਂ ਕਿ ਸਾਡੀਆਂ ਏਜੰਸੀਆਂ ਹੈ ਨੇ। ਅਗਰ ਕੋਈ ਬੰਦਾ ਜੁਰਮ ਕਰਦਾ ਕੋਈ ਨਾ ਕੋਈ ਕਿਸੇ ਮਾਮਲੇ ਚ ਇਨਵਾਲਵ ਹੈ ਤੇ ਉਹਦੀ ਚੁੱਪ ਚੁਪੀ ਤੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਸਾਡੀਆਂ ਏਜੰਸੀਆਂ ਪੁਲਿਸ ਕਾਹਦੇ ਲਈ ਹੈ ਤੇ ਸਾਡੀਆਂ ਗੁਫੀਆ ਏਜੰਸੀਆਂ ਕਰ ਲਈ ਆ, ਸਾਡਾ ਵਿਜੀਲੈਂਸ ਕਰ ਆ। ਵਿਜੀਲੈਂਸ ਦਾ ਮਤਲਬ ਇਹ ਨਹੀਂ ਵੀ ਆਪਾਂ ਵਿਰੋਧੀ ਧਿਰਾਂ ਨੂੰ ਦਬਾਉਣ ਵਾਸਤੇ ਉਹਨਾਂ ਦੇ ਬੰਦਿਆਂ ਨੂੰ ਅੰਦਰ ਕਰਕੇ ਉਹਨਾਂ ਦੀ ਇਮੇਜ ਖਰਾਬ ਕਰਨਾ ਜੀ, ਉਹਨਾਂ ਦੇ ਪੰਜਾਬ ਦੇ ਅੰਦਰ ਉਹਨਾਂ ਦਾ ਵਕਾਰ ਖਰਾਬ ਕਰਨਾ, ਬਣਦਾ ਤੇ ਇਹ ਸੀ ਵੀ ਜੇ ਇਹ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਨੇ ਉਹਨਾਂ ਨੂੰ ਗੁਪਤ ਰੂਪ ਦੇ ਵਿੱਚ ਇਹ ਚੰਨੀ ਵਾਲਾ ਮਾਮਲਾ ਦਿੱਤਾ ਜਾਂਦਾ ਤਾਂ ਕਿ ਉਹ ਇਨਵੈਸਟੀਗੇਟ ਕਰਨ ਤੋਂ ਬਾਅਦ ਅਗਰ ਉਹ ਦੋਸ਼ੀ ਪਾਇਆ ਜਾਂਦਾ ਤੇ ਉਸ ਵੇਲੇ ਭਗਵੰਤ ਮਾਨ ਨੂੰ ਸਰਕਾਰੀ ਤੌਰ ਤੇ ਜਾਂ ਆਪਣੇ ਮੁੱਖ ਮੰਤਰੀ ਤੌਰ ਤੇ ਬਿਆਨ ਦਰਜ ਕਰਨਾ ਚਾਹੀਦਾ ਸੀ। ਹੁਣ ਉਹਨੂੰ ਸਾਬਤ ਕਰਨ ਵਾਸਤੇ ਕਈ ਤਰ੍ਹਾਂ ਦੀ ਗੱਲ ਨੇ, ਉਦੋਂ ਦੂਜੇ ਪਾਸੇ ਉਹਦਾ ਜਵਾਬ ਆ ਰਿਹਾ। ਸੋ ਕਈ ਕੇਸਾਂ ਦੇ ਅੰਦਰ ਭਗਵੰਤ ਮਾਨ ਅਜਿਹੇ ਬਿਆਨ ਦੇ ਕੇ ਆਪਣੇ ਅਹੁਦੇ ਦੀ ਜਿਹੜੀ ਹੈ ਨਾ ਉਹ ਮਹੱਤਤਾ ਨੂੰ ਡਾਊਨ ਕਰ ਰਿਹਾ, ਕਿਉਂਕਿ ਇੱਕ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਇੱਕ ਜ਼ਿੰਮੇਵਾਰ ਜਿਹੜਾ ਅਹੁਦਾ
इस अहुदे की मर्यादा कायम रखने वास्ते हर चीज जी बड़ी सोच समझ के बयान भी देना बनता, क्योंकि जिन्हें भी हुण तक ऐलान किए जाते हैं कोर्टा कचहरिया जाके हाई कोर्ट तो क्यों जाके उत्ते रोक लगती है, क्यों इंप्लीमेशन नहीं होंगी? इस करके इंप्लीमेशन नहीं होंगी क्योंकि वह कोई सोची समझी तरीके कानूनी के दायरे के कानून के दायरे च रह के किसी भी किस्म का जरा बयानबाजी नहीं दी जाती। अपने आप मुहारे बारह सौ 50 फुट क्यूबिक पानी असि जरा पहला पानी जरा कहता उस वाधा करता जाऊगा। सो ये गल गलत सी। सो इस करके पंजाब के लोगों के दबाव हेठ जिदन पता लगा भी हम पंजाब के लोग सड़क से आ जाएंगे पानी के मसले से, सारा पानी साढ़े पहले डूंगा चले गया जी। आने वाले समय दौरान तुम ये देखना बिजली की इन्नी मंदी हालत हो जाती है, पैड़ी सीजन जो सा 2 जून तो या 10 जून तो शुरू जो चलता है, तो पैड़ी सीजन के अंदर पानी इन्ना डाउन चले गया कि साड़ी फसल जी सा पैड़ी आ रही है जी। हैलो गड़बड़ कर जाती है लाइन इतों इंडिया तो सरी कनेडा काफ़ी लंबा बखबा है, लैल साहब इंटरनेट तो बाहर हो गए ने, कई बार चलते चलते इंटरनेट तो बाहर हो जाते हैं। लैल साहब न दोबारा कॉल जी हैगी लावे और कॉल जी है वो इंटरनेट के थ्रू साड़ी मिलती है बाहर। लैल साहब जी बिल्कुल गल सही है कि पंजाब सरकार को पहली पानी, पंजाब को पहली पानी, पंजाब का पानी तो पहली नीमा हो गया, पंजाब की पहली बुरी हालत आ, सोका पैण की कगार से पहुँचे पे हैं। कई पंजाब के यह जिले ने जिते पानी बहुत नीमा, पानी दूरों दूरों लियाना पै रहा। मोहाली चंडीगढ़ के भी कई बार इस तरह हो जाता है। मान लो असी अपनी गल करते हैं, असी मोहाली शहर के रहने एक दिन पानी ना आवे, वन डे ओनली वन डे एक दिन पानी ना आवे, टूटिया च पानी ना चढ़े, तुसीं यकीन मन्नोगे जवाक बिना नहाते जाते ने, पीण नूं पानी नहीं हुंदा, डब्बे पीपे च पानी नहीं हुंदा, टॉयलेट जाण नूं पानी नहीं हुंदा, बुरच कर नूं पानी नहीं हुंदा, उदों फिर पानी की वैल्यू का पता लगता। फिर पानी के टैंकर मंगाउणे पैंदे ने, 400 रुपए का एक टैंकर आउंदा, वह टैंकर के नाल तुसीं किन्नियां बाल्टियां भर लोगे, फिर आंढ गुआंढ भी पानी तो मुहताज बैठा हुंदा, मिल के पैसे पा के टैंकर शाम तक 4-5 टैंकर आउंदे ने, फिर कितें बंदा नहाउंदा, फिर कितें बंदा रोटी पानी वास्ते पानी भरदा, आटा गुन्नण वास्ते पानी भरदा, क्योंकि पानी की लोड़ जिहड़ी है वह हर चीज़ वास्ते पैनी है। आटा भी गुन्नना है, बच्चों ने भी पीना है, और सब तो वड्डी गल है इशनान भी करना है, स्कूल भी जाना है। और मैं तुहानूं इक गल दसदा, खास करके पंजाब के लोगों को जे पंजाब दे लोकां ने बर्बादी ना छड्डी पानी दी तां आउण वाले समें दे विच लोक बिना पानी तो मर जाणगे, क्योंकि पानी जिहड़ा है वह है ही नहीं पंजाब दे विच। हालांकि बरसातां दा पानी है वह धरातल में जाता, पर बरसातां दा पानी कई कई साल यूज़ नहीं कर सकते, पानी का उहदा उस नूं नहीं यूज़ कर सकते। सो पंजाब दे पानियां दी जे गल करिए, पंजाब दे दरख्तां दी गल करिए, कल मैं एक फेसबुक ते वीडियो देख रहा सी, एक सरदार जी ट्राली दे नाल एक दरख्त खिच के सिट रहे थे, मैं थले कमेंट पाता, मैं हाँ भाई लगे रहो, भाई लगे रहो, दरख्त तोड़ने आने वाले समय दे विच एक तां छां नूं तरसोंगे, दूजा ऑक्सीजन नूं तरसोंगे, दूजा थोड़ा वातावरण इन्ना खराब हो जाणा कि असीं घरे पए पए सुते सुते मर जाणा। असी जो वातावरण ही जाड़ता, एक दरख्त जो डिगदा ना, एक दरख्त नहीं डिगदा, पता नहीं किन्ने जानवरों के आड़ने तोड़ते हैं, किन्ने जानवरों के असी आंडे तोड़ते हैं, किन्ने जानवरों के असी घर तोड़ते हैं, किन्ने जानवरों को असी कतल करते, कहने बेजुबान ने, लेकिन असी दरख्त का फ्यूचर खराब करता। एक खेत है, खेत में अगर कोई दरख्त लग्या खड़ा है तो थोनू की इतराज आ उस दरख्त को तोड़न वास्ते? आई डोंट नो। गड्डी धोन वाला टूटी की पाइप से ला ला, पाइप में टूटी से ला लाता, उन्होंने एवं ही धोई जाता गड्डी बिना गलबात, जो कि 2 बाल्टियां के नाल प्रैशर के नाल गड्डी धोती जा सकती है 5 मिनट पिछ, असी एवं ही असी गड्डी भी धो दें, मुड़ के टायरों में पानी एवं मारी जाने टूटी ला ला के, मुड़ के फिर गेट भी धो दें, आप भी आपके उत्ते पा लें पानी, चिक्कड़ भी करते हैं असी। यह पानी जिहड़ा है
ये पानी जल देवता है, जो जल देवता का असी अपमान करांगे, जो जल देवता असी जिन्हों कह सकते असी इज्जत नहीं करांगे तो साड़ी बेकदरी होनी। लहल साहब एक बार फिर साडे नाल जुड़ चुके हैं। लहल साहब लाइन अपनी पिछों कट गई थी, बड़ी मुश्किल लगी तुहाडे नाल लाइन मेरी जी। लहल साहब एक होर भी गल है, बिजली की जो आप गलबात करिए, एट प्रेजेंट बिजली बोर्ड किन्ने घाटे च जा रहा है, किन्ना पैसा देना बिजली बोर्ड का, सरकार ने किन्ना देना है, तो हुण किन्ना लोन लिया सरकार ने, बिजली बोर्ड ने, पावर कारपोरेशन ने? जिथों तक सरकार की जिहड़ी गल करदे आं असीं, ते सरकार ये गल कहिंदी पई असीं 20,000 करोड़ रुपया जिहड़ा है वह पिछली सरकार की सबसिडी जिहड़ी सरकार ने बिजली बोर्ड नूं देने सी, वह प्लस होर ये पैसे असीं जिहड़े ने ये बिजली बोर्ड नूं दे चुके हैं। जदों के RTI पाई गई ते RTI दे पाउण तों बाद ये गल साबित हुई भी कोई 20,000 करोड़ रुपया बिजली बोर्ड नूं नहीं दिता गया, नहीं दिता गया। दूजी गल, बिजली बोर्ड नूं चलाउण लई हुण दुबारा फिर 500 करोड़ का पहला और 1500 करोड़ का जिहड़ा मतलब जिहड़ा हैगा वह लोन है वह दुबारा बिजली बोर्ड जिहड़ा सैंक्शन करवा के दिता गया जी। बिजली बोर्ड नूं अपने राजनीतिक हितां वास्ते वरतण लई आम आदमी पार्टी ने भी बाकी राजसी पार्टियां वांगू ही किया। वह मैं डिपार्टमेंट बिजली बोर्ड जिहड़ा बिजली बोर्ड बिजली पैदा करने वास्ते जिहड़े अपने कोलों खर्चे करदा बाहरों महंगी बिजली ਭਗਵੰਤ ਮਾਨ ਦਾ ਇਹ ਫੈਸਲਾ ਮੁਕਤਖੋਰੀ ਵਾਲਾ ਸਭ ਤੋਂ ਗਲਤ ਹੈ। ਚੰਗਾ ਹੁੰਦਾ ਜੇ ਭਗਵੰਤ ਮਾਨ ਬਿਜਲੀ ਦੀ ਜਿਹੜੀ ਹੈ ਉਹ 24 ਘੰਟੇ ਪਲੱਸ ਸਸਤੀ ਬਿਜਲੀ ਵੇਚਦਾ ਜੀ। ਅੱਜ ਕੀ ਅੱਜ 6-6 ਘੰਟੇ ਦੇ ਕੱਟ ਲੱਗ ਰਹੇ ਨੇ, ਅੱਜ 6-6 ਘੰਟੇ ਦੇ ਕੱਟ ਲਾ ਕੇ ਜਿਹੜੀ ਬਿਜਲੀ ਸਪਲਾਈ ਕੀਤੀ ਜਾਂਦੀ ਹੈ ਇਹ ਲਗਾਤਾਰ ਪਹਿਲੇ ਤੋਂ। ਜੇ ਅੱਜ ਭਗਵੰਤ ਮਾਨ ਇਹ ਕਹੇ ਮੈਂ ਕਿਸਾਨਾਂ ਨੂੰ 8 ਘੰਟੇ ਬਿਜਲੀ ਦੇ ਰਿਹਾ, ਉਹ 8 ਘੰਟੇ ਦੇ ਅੱਜ ਤੋਂ 10 ਸਾਲ ਪਹਿਲਾਂ ਵੀ ਮਿਲਦੀ ਸੀ ਜੀ, 15 ਸਾਲ ਪਹਿਲਾਂ ਵੀ 8 ਘੰਟੇ ਸੀ, 15 ਸਾਲ ਤੋਂ ਹੁਣ ਤੱਕ ਲੈ ਕੇ ਰਾਜਨੀਤਿਕ ਲੋਕਾਂ ਨੇ ਕੀਤਾ ਕਿ ਪੰਜਾਬ ਲਈ 8 ਘੰਟੇ ਦੇ ਉਹਦੇ ਵੀ ਕਿਸਾਨਾਂ ਨੂੰ ਮਿਲਦੀ ਸੀ ਬਿਜਲੀ। ਬਿਲਕੁਲ ਬਿਲਕੁਲ, ਕਿਸਾਨੀ ਪੈਡੀ ਸੀਜ਼ਨ ਦੇ ਵਿੱਚ 8 ਘੰਟੇ ਦੀ ਬਜਾਏ 24 ਘੰਟੇ ਬਿਜਲੀ ਜਿਹੜੀ ਆ ਉਹਨਾਂ ਨੂੰ ਮਿਲਦੀ, 24 ਨਾ ਮਿਲਦੀ 18 ਘੰਟੇ ਮਿਲਦੀ, 16 ਘੰਟੇ ਮਿਲਦੀ, ਗੱਲ ਤੇ ਉੱਥੇ ਖੜੀ 8 ਘੰਟੇ ਵਾਲੀ। ਇੰਡਸਟਰੀ ਦਾ ਪੀਕ ਟਾਈਮ ਜਿਹੜਾ ਉਹਨੂੰ ਚੇਂਜ ਕੀਤਾ ਗਿਆ, ਕੁਛ ਹੋਰ ਥੋੜੇ ਦਿਨਾਂ ਬਾਅਦ ਵੇਖਿਓ ਸ਼ਾਮ ਨੂੰ ਪੀਕ ਟਾਈਮ ਚ ਇੰਡਸਟਰੀ ਬੰਦ ਕਰਤੀ ਜਾਏਗੀ, ਫਰਨਿਸ਼ ਬੰਦ ਕਰਤਾ ਜਾਏਗਾ ਜੀ। ਸੋ ਕਹਿਣ ਦਾ ਭਾਵ ਆ ਅੰਕੜੇ ਕੁਛ ਬੋਲਦੇ ਨੇ, ਇਹਨਾਂ ਦੇ ਅੰਕੜੇ ਕੁਛ ਬੋਲਦੇ ਨੇ। ਅਜੇ ਹੁਣੀ RTI ਪਿੱਛੇ ਇੱਕ ਜਿਹੜਾ RTI ਕਾਰਪਨ ਨੇ ਪਾਇਆ ਸੀ ਜਿਹੜੀ ਇਹ ਗੱਲ ਦਾਵਾ ਕਰਦੇ ਸੀ ਵੀ ਅਸੀਂ 20,000 ਕਰੋੜ ਰੁਪਇਆ ਉਹ ਤੇ ਪਲੱਸ ਜਿਹੜਾ ਵਿਆਜ ਆ ਜਿਹੜਾ ਅਸੀਂ ਲੋਨ ਲਿਆ ਉਸ ਵਿਆਜ ਦੀ ਕਿਸ਼ਤ ਜਿਹੜੀ ਆ ਉਹ ਉਤਾਰ ਚੁੱਕੇ ਹਾਂ ਜੀ। ਤੇ ਉਹਨੇ ਗੱਲ ਪੁੱਛਿਆ ਵੀ ਤੁਸੀਂ ਕਿਹੜੇ ਖਾਤੇ ਚ ਉਤਾਰ ਚੁੱਕੇ ਹੋ, ਤੇ ਉਹ ਕਹਿੰਦੇ ਵੀ ਸਾਨੂੰ GST ਤੋਂ 40% ਵੱਧ ਜਿਹੜਾ ਸਾਨੂੰ ਜਿਹੜਾ ਉਹ ਰੈਵਨਿਊ ਆਇਆ, ਦੂਜਾ ਹੋਰ ਮਾਈਨਿੰਗ ਤੋਂ ਆਇਆ, ਤੀਜਾ ਸਾਨੂੰ ਜਿਹੜਾ ਉਹ ਜ਼ਮੀਨੀ ਪੱਧਰ ਦੇ ਉੱਤੋਂ ਜਿਹੜੀ ਰਜਿਸਟ੍ਰੇਸ਼ਨ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇ ਜਿਹੜੀਆਂ ਸਾਡੀ ਰੈਵਨਿਊ ਤੋਂ ਪੈਸੇ ਆਏ, ਜਦੋਂ ਕਿ ਰਜਿਸਟਰੀਆਂ ਬੰਦ ਨੇ ਜਿਹੜੇ ਤੱਤ ਨੇ ਸਰਕਾਰੀ ਤੱਤ ਜਿਹੜੇ। ਲੈਲ ਸਾਹਿਬ ਇਹ ਏਡੇ ਵੱਡੇ ਝੂਠ ਸਰਕਾਰ ਮਾਰ ਕਿਵੇਂ ਲੈਂਦੀ ਹੈ, ਜਦੋਂ ਕਿ ਪਤਾ ਹੈ ਵੀ RTI ਰਹੀ ਹਰ ਚੀਜ਼ ਦਾ ਖੁਲਾਸਾ ਹੋ ਜਾਣਾ, ਕਾਰਨ ਕੀ ਹੈ? ਮਤਲਬ ਲੋਕ ਸਾਡੇ ਮੂਰਖ ਨੇ ਜਾਂ ਲੋਕ ਸਾਡੇ ਅੰਨੇ ਨੇ ਜਾਂ ਸਰਕਾਰ ਲੋਕਾਂ ਨੂੰ ਬੌਲਾ ਸਮਝਦੀ ਹੈ? ਸਰਕਾਰ ਬਿਲਕੁਲ ਲੋਕਾਂ ਦੀ ਸੋਚ ਨੂੰ ਕੀ ਹੈ ਉਹਨਾਂ ਨੂੰ ਇਹਨਾਂ ਦੀ ਕਮਜ਼ੋਰੀ ਦਾ ਪਤਾ ਹੈ। ਇਹ ਰਾਜਨੀਤਿਕ ਲੋਕ ਜਿਹੜੇ ਨੇ ਸਾਡੇ ਲੋਕਾਂ ਦੀ ਮਜਬੂਰੀ ਨੂੰ ਜਿਹੜੀ ਜਿਹੜੀ ਉਹ ਹੈਗੀ ਹੈ ਨਾ ਜਿਹਨੂੰ ਕਹਿ ਦਈਏ ਆਪਾਂ ਦੀ, ਤੇ ਉਹਨਾਂ ਨੂੰ ਪਤਾ ਸਾਡੀ ਕਮਜ਼ੋਰੀ ਕੀ ਹੈ, ਉਸ ਕਮਜ਼ੋਰੀ ਨੂੰ ਸਮਝਦਿਆਂ ਹੋਇਆ ਵੀ ਇਹ ਲੋਕ ਕਦੇ ਵੀ ਡੰਗਾਈ ਚ ਨਹੀਂ ਜਾਂਦੇ। ਕੁਝ ਚੇਤਨ ਲੋਕ ਹੁੰਦੇ ਨੇ ਜਿਹੜੇ ਚੇਤਨ ਲੋਕ ਹੁੰਦੇ ਨੇ, ਚੇਤਨ ਲੋਕ ਉਹ ਹੁੰਦੇ ਨੇ ਜਿਹੜੇ RTI ਪਾਉਂਦੇ ਨੇ, ਉਹ ਚੇਤਨ ਹੁੰਦੇ ਨੇ ਜਿਹੜੇ ਰਾਜਨੀਤਿਕ ਸੋਚ ਨੂੰ ਰੱਖਦੇ ਨੇ, ਚੇਤਨ ਉਹ ਲੋਕ ਹੁੰਦੇ ਨੇ ਜਿਹੜੇ ਪੰਜਾਬ ਦੀ ਆਰਥਿਕ ਵਿਵਸਥਾ ਨੂੰ ਜਾਂ ਹੋਰ ਸਾਰੀਆਂ ਨੂੰ ਆਪਣੀ ਉਸ ਰਾਜਨੀਤਿਕ ਸੋਚ ਨਾਲ ਵਾਚਦੀਆਂ ਨੇ ਤੇ ਸੁਜੈਸਟ ਕਰਦੀਆਂ ਨੇ। ਉਹ ਲੋਕ ਚੇਤਨ ਹੁੰਦੇ ਨੇ ਜਿਹੜੇ ਬੁੱਧੀਜੀਵੀ ਨੇ। ਆਮ ਤੌਰ ਤੇ ਲੋਕ ਜਿਹੜੇ ਨੇ ਸਿਰਫ਼ ਛੋਟੇ ਛੋਟੇ ਲਾਲਚਾਂ ਚ ਫਸੇ ਹੁੰਦੇ ਨੇ, ਉਹਨਾਂ ਲਾਲਚਾਂ ਦੀ ਕਮਜ਼ੋਰੀ ਨੂੰ ਜਿਹੜੀ ਹੈ ਸਾਡੀ ਰਾਜਨੀਤਿਕ ਧਿਰਾਂ ਜਿਹੜੀਆਂ ਉਹ ਵਰਤਦੀਆਂ ਨੇ, ਇਸ ਤਰ੍ਹਾਂ ਦੀਆਂ ਸੱਤਾ ਜਿਹੜੀ ਸੱਤਾ ਦੇ ਕਾਰਜ ਨੇ ਉਹ ਇਹਨਾਂ ਨੂੰ ਵਰਤਣ ਦਾ ਯਤਨ ਕਰਦੀਆਂ ਜੀ। ਅੱਜ ਇਹ ਲੜਾਈਆਂ ਲੜੀਆਂ ਜਾ ਰਹੀਆਂ ਨੇ, ਰੋਜ਼ ਮਿਹਣੋ ਕਮਿਹਣੀ ਹੁੰਦੇ ਨੇ, ਰੋਜ਼ ਇੱਕ ਦੂਜੇ ਦੇ ਜਿਹੜੇ ਨੇ ਉਹ ਸਕੈਂਡਲ ਬਾਹਰ ਆ ਕਿਸੇ ਦਾ
ਆ ਰਿਹਾ, ਕਿਸੇ ਦਾ ਕੁਛ ਆ ਰਿਹਾ। ਹੁਣ ਇੱਕ ਪਾਸੇ ਤੇ ਤੁਸੀਂ ਵੇਖੋ ਗੱਲ ਜਿਹੜੀ ਚੱਲਦੀ ਹੈ, ਇੱਕ ਪਾਸੇ ਤਾਂ ਚੰਨੀ ਦੀ ਗੱਲ ਚੱਲਦੀ ਹੈ, ਚੰਨੀ ਦਾ ਜੇ ਅਪਰੂਵ ਹੋਣਾ ਅਜੇ ਸਿਰਫ ਉਹ ਇੱਕ ਦੂਜੇ ਨੂੰ ਮਿਹਣੋ ਕਮਿਹਣੀ ਹੋ ਰਹੇ ਨੇ। ਜੇ ਅਗਲੇ ਬੰਦੇ ਦੀ ਮਤਲਬ ਗੱਲ ਹੋਵੇ ਤੇ ਅਗਲਾ ਕਹਿੰਦਾ ਵੀ ਚਲੋ ਪਰਚਾ ਦਰਜ ਕਰੋ ਜੀ ਤੇ ਬੰਦਾ ਹੈਗਾ। ਦੂਸਰੇ ਪਾਸੇ ਜਿਹੜਾ ਕਟਾਰੂ ਚੱਕ ਸੀ, ਜਿਹਦੀ ਕਟਾਰੂ ਚੱਕ ਦੇ ਜਿਹੜੀ ਸਾਰੀ ਵੀਡੀਓ ਹਿੰਦੁਸਤਾਨ ਦੇ ਹਰ ਬੰਦੇ ਨੇ ਵੇਖੀ, ਔਰ ਇੱਥੋਂ ਤੱਕ ਸਾਡਾ ਗਵਰਨਰ ਜਿਹੜਾ ਪੰਜਾਬ ਦਾ, ਉਹ ਉਹਨੂੰ ਗੁਪਤ ਰੂਪ ਚ ਇਨਵੈਸਟੀਗੇਟ ਕਰਾਉਂਦਾ ਚੰਡੀਗੜ੍ਹ ਦੇ DGP ਤੋਂ। ਚੰਡੀਗੜ੍ਹ ਦਾ DGP ਸਰਟੀਫਾਈਡ ਕਰਦਾ ਹੈ ਵੀ ਇਹ ਜਿਹੜੀ ਵੀਡੀਓ ਹੈ ਬਿਲਕੁਲ ਜੇ ਸਹੀ ਹੈ, ਇਹ ਕਟਾਰੂ ਚੱਕ ਇਹ ਹਰਕਤ ਕਰਦਾ ਨਜ਼ਰ ਆਉਂਦਾ ਹੈ, ਉਹ ਰੀਜਨਲ ਆ, ਉਸ ਬੰਦੇ ਤੇ ਕੋਈ ਪਰਚਾ ਨਹੀਂ। ਇਹ ਸਾਬਤ ਹੋ ਗਿਆ ਬਲਕਾਰ ਸਿੰਘ ਨੇ ਆਪਣੇ ਬੈਨੀਫਿਟ ਜਿਹੜੇ ਨੇ ਉਹ ਜਿਹੜੇ ਹੈਂਡੀਕੈਪ ਤੌਰ ਤੇ ਲਏ ਨੇ, ਉਹਦੇ ਤੇ ਕੋਈ ਪਰਚਾ ਨਹੀਂ, ਕਿਉਂਕਿ ਇਨਵੈਸਟੀਗੇਟ ਹੋ ਚੁੱਕਾ ਹੈ, ਸਾਬਤ ਹੋ ਗਿਆ। ਸੋ ਕਹਿਣ ਨਾਲ ਪਾਰਸ਼ਲਿਟੀ ਕਿੱਥੇ ਆ? ਜੇ ਆਪਾਂ ਨਜ਼ਰ ਤੇ ਆਪਣੀ ਐਨਕਾਂ ਦੀ ਨਜ਼ਰ ਲਾਈ ਹੈ ਤੇ ਇਹ ਵੀ ਨਜ਼ਰ ਕਿਉਂ ਨਹੀਂ ਆਉਂਦਾ? ਜਦੋਂ ਤੱਕ ਤੁਸੀਂ ਇਸ ਪਾਸੇ ਤੋਂ ਛੱਡੋ, ਇਹ ਗੱਲਾਂ ਚੱਲੀਆਂ, ਪਰ ਪੰਜਾਬ ਦੇ ਵਿਕਾਸ ਦਾ ਇਹਨਾਂ ਸਾਰੀਆਂ ਚੀਜ਼ਾਂ ਨਾਲ ਪੰਜਾਬ ਨੂੰ ਕੀ ਬੈਨੀਫਿਟ? ਲਹਿਲ ਸਾਹਿਬ ਇੱਕ ਤਾਜ਼ਾ ਅਪਡੇਟ ਤੁਹਾਨੂੰ ਹੋਰ ਦੇ ਦਿਆਂ। ਅਜੀਤ ਪ੍ਰਕਾਸ਼ਨ ਦੇ ਮੁਖੀ ਡਾਕਟਰ ਬਰਜਿੰਦਰ ਸਿੰਘ ਹਮਦਰਦ ਤੇ ਵੀ ਵਿਜੀਲੈਂਸ ਇਨਕੁਆਇਰੀ ਬਿਠਾਤੀ। ਦੇਖੋ ਸਰਕਾਰ ਨੇ ਹੁਣ ਮੀਡੀਆ ਹਾਊਸ ਨੂੰ ਵੀ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਮਤਲਬ ਜੇ ਅਜੀਤ ਅਖਬਾਰ ਭਗਵੰਤ ਮਾਨ ਦੀ ਜੈ ਜੈਕਾਰ ਨਹੀਂ ਕਰਾਉਂਦਾ ਤਾਂ ਉਹਨੂੰ ਫਿਰ ਵਿਜੀਲੈਂਸ ਦੇ ਰੂਪ ਦੇ ਵਿੱਚ ਖਿੱਚ ਲਓ। ਕਿੱਡੀ ਸ਼ਰਮਨਾਕ ਗੱਲ ਹੈ ਜੀ। ਇਹ ਤਾਂ ਉਸ ਦਿਨ ਹੀ ਅਸੀਂ ਗੱਲ ਕੀਤੀ ਸੀ ਜਿਸ ਦਿਨ ਇਹਨਾਂ ਨੇ ਕਰਤਾਰਪੁਰ ਜਿਹੜਾ ਸਾਡਾ ਸ਼ਹੀਦਾਂ ਦੀ ਮਤਲਬ ਯਾਦ ਘਰ, ਹਰ ਕਹਿੰਦੇ ਵੀ ਸੱਤ ਘਰ ਡਿਆਣ ਛੱਡ ਲੈਂਦੀ ਹੈ, ਘੱਟੋ ਘੱਟ ਸਾਡੇ ਸ਼ਹੀਦਾਂ ਦਾ ਅਪਮਾਨ ਤਾਂ ਨਾ ਕੀਤਾ ਜਾਂਦਾ। ਜਿਸ ਢੰਗ ਦੇ ਨਾਲ ਇਹ ਯਾਦਗਾਰ ਬਣਾਈ ਗਈ, ਜਿਸ ਯਾਦਗਾਰ ਨੂੰ ਜਿਹੜੇ ਡਾਕਟਰ ਅਜੀਤ ਦੇ ਹਮਦਰਦ ਜੀ ਨੇ, ਬਰਜਿੰਦਰ ਸਿੰਘ ਦੇ ਹਮਦਰਦ, ਉਹ ਨਾ ਚਾਹੁੰਦਿਆਂ ਹੋਇਆ ਵੀ ਉਹਨਾਂ ਨੇ ਯਾਦ ਨਹੀਂ ਸੀ ਕੀਤੀ ਕਿ ਮੈਂ ਇਸ ਯਾਦਗਾਰ ਨੂੰ ਬਣਾਉਣ 'ਚ ਮੈਂ ਕੋਈ ਆਪਣੀ ਪ੍ਰਧਾਨਗੀ ਲੈਣੀ ਹੈ। ਇਹ ਤਾਂ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਤੇ ਉਹਨਾਂ ਨੇ ਆਪਣੀ ਪੂਰੀ ਲਗਨ ਦੇ ਨਾਲ, ਪੂਰੀ ਮਿਹਨਤ ਦੇ ਨਾਲ ਪੰਜਾਬ ਸਰਕਾਰ ਦੀਆਂ, ਚਾਹੇ ਉਹ ਅਕਾਲੀ ਦਲ ਦੀ ਚਾਹੇ ਸੀ ਚਾਹੇ ਉਹ ਕਾਂਗਰਸ ਦੀ ਸੀ, ਉਹਨਾਂ ਸਰਕਾਰਾਂ ਦੇ ਜਿਹੜੇ ਮਤਲਬ ਸਮੁੱਚੇ ਮੰਤਰੀ ਮੰਡਲ, ਸਮੁੱਚਾ ਜਿਹੜਾ ਰਾਜਨੀਤਿਕ ਜਿਹੜਾ ਇਹਨਾਂ ਦਾ ਤਾਣਾ ਬਾਣਾ ਸੀ, ਜਾਂ ਮੁੱਖ ਮੰਤਰੀਆਂ ਦੀ ਪ੍ਰਵਾਨਗੀ ਦੇ ਨਾਲ ਇਹ ਗੱਲ ਜਿਹੜੀ ਹੈ ਉਹ ਜਿਹੜਾ ਯਾਦਗਾਰੀ ਜਿਹੜੀ ਉਹ ਸਾਰੀ ਗਈ ਸੀ। ਉਹ ਯਾਦਗਾਰੀ ਨੂੰ ਸਿਰਫ ਟਾਰਗੇਟ ਕਰਕੇ, ਇਸ ਕਰਕੇ ਕਿ ਅਜੀਤ ਅਖਬਾਰ ਇਹਨਾਂ ਦੇ ਮੁਤਾਬਕ ਚੱਲਦੀ ਨਹੀਂ ਸੀ ਜੀ, ਕਿਉਂਕਿ ਕੋਸ਼ਿਸ਼ ਸਰਕਾਰ ਕਰਦੀ ਆ ਵੀ ਮੀਡੀਆ ਜਿਹੜਾ ਉਹ ਖਰੀਦ ਲਿਆ ਜਾਵੇ ਮੀਡੀਆ ਨੂੰ ਆਪਣੇ ਮੁਤਾਬਕ। ਜਿਵੇਂ ਭਾਜਪਾ ਦਿੱਤੀ, ਜਿਹਨੂੰ ਆਪਾਂ ਦੋਸ਼ ਲਾਉਂਦੇ ਹਾਂ ਵੀ ਉਹ ਜਿਹੜਾ ਦਿੱਲੀ ਵਾਲਾ ਜਿਹੜਾ ਗੋਦੀ ਮੀਡੀਆ, ਮੈਂ ਕਹਿੰਦਾ ਪੰਜਾਬ ਦੇ ਅੰਦਰ ਵੀ ਇਹ ਜਿਹੜਾ ਉਹ ਭਗਵੰਤ ਮਾਨ ਮੀਡੀਆ ਬਣਾਉਣਾ ਚਾਹੁੰਦੇ ਨੇ। ਪਹਿਲਾਂ ਮੋਦੀ ਸਾਹਿਬ, ਫਿਰ ਕੇਜਰੀਵਾਲ, ਫਿਰ ਭਗਵੰਤ ਮਾਨ, ਇਹ ਇੱਕ ਚੇਨ ਬਣਦੀ ਆ ਰਹੀ ਹੈ ਵੀ ਮੀਡੀਆ ਨੂੰ ਕਬਜ਼ੇ ਵਿੱਚ ਕੀਤਾ ਜਾਵੇ। ਹੈਲੋ, ਸਮਾਜ ਦਾ ਸ਼ੀਸ਼ਾ, ਸਮਾਜ ਨੂੰ ਸ਼ੀਸ਼ਾ ਦਿਖਾਉਣਾ ਹੁੰਦਾ, ਸਮਾਜ ਦੇ ਵਿੱਚ ਪੁੱਲ ਦਾ ਕੰਮ ਕਰਨਾ ਹੁੰਦਾ, ਤੇ ਜਿਹੜੀ ਮੀਡੀਏ ਨੂੰ ਜਦੋਂ ਇਹ ਦਬਾਉਣ ਦਾ ਯਤਨ ਕਰਦੇ ਨੇ ਨਾ, ਤੇ ਮੀਡੀਆ ਕਦੇ ਦਬਾਇਆ ਨਹੀਂ ਜਾਂਦਾ। ਕੀ ਹਮਦਰਦ ਸਾਹਿਬ ਦੇ ਵਿਜੀਲੈਂਸ ਦੇ ਚੱਕਰ ਚ ਪਵਾ ਕੇ ਕੀ ਅਖਬਾਰ ਦੀ ਆਵਾਜ਼ ਬੰਦ ਕਰ ਲੈਣਗੇ, ਜਾਂ ਪੰਜਾਬ ਦਾ ਬਾਕੀ ਮੀਡੀਆ ਬੰਦ ਹੋ ਜਾਏਗਾ? ਬਿਲਕੁਲ, ਜਾਂ ਬਾਕੀ ਲੋਕ ਜਿਹੜੇ ਨੇ ਉਹ ਆਪਣੀ ਜ਼ਮੀਰ ਵੱਲ ਧਿਆਨ ਦੇਣਗੇ? ਮੈਂ ਤੇ ਪ੍ਰੈਸ ਵਾਲਿਆਂ ਨੂੰ ਵੀ, ਪੱਤਰਕਾਰਾਂ ਨੂੰ ਵੀ ਕਹਿਣਾ, ਮੀਡੀਆ ਨੂੰ ਵੀ ਕਹਿਣਾ ਵੀ ਅੱਗੇ ਤੁਹਾਡੀ ਜ਼ਮੀਰ ਹੈ, ਤੁਹਾਡੀ ਜ਼ਮੀਰ ਜਾਗਦੀ ਹੋਣੀ ਚਾਹੀਦੀ। ਜੇ ਤੁਹਾਡਾ ਮੀਡੀਆ ਉਸ ਸਰਕਾਰੀ ਪੱਖ ਦੀ ਹਮਾਇਤ ਕਰਦਾ ਤਾਂ ਫਿਰ ਬਚਿਆ ਹੀ ਕੀ ਹੈ? ਫਿਰ ਤੇ ਤੁਸੀਂ ਜ਼ਮੀਰ ਵੇਚਤੀ ਦੀ ਸਰਕਾਰਾਂ ਅੱਗੇ। ਹਮੇਸ਼ਾ ਹੀ ਸਰਕਾਰਾਂ ਨਾਲ ਕਿਸੇ ਵੀ ਰੰਗ ਦੀਆਂ ਸਰਕਾਰਾਂ ਹੋਣ, ਹਮੇਸ਼ਾ ਹੀ ਜਿਹੜਾ ਮੀਡੀਆ ਹੈ ਉਹ ਇੱਕ ਅਗਾਂਹ ਵਧੂ ਜਿਹੜਾ ਰੋਲ ਆ ਅਦਾ ਕਰਦਾ ਰਿਹਾ, ਆਜ਼ਾਦਾਨਾ ਰੋਲ ਆਜ਼ਾਦ ਕਰਦਾ ਰਿਹਾ, ਤੇ ਆਪਣੀ ਉਸ ਰਵਾਇਤ ਨੂੰ ਕਾਇਮਦਾ ਰੱਖਦਿਆਂ ਹਮਦਰਦ ਦੇ ਹੱਕ ਚ ਤੇ ਸਰਕਾਰ ਦੇ ਵਿਰੋਧ ਇੱਕ ਪੂਰਾ ਲਾਮਬੰਦ ਤਰੀਕੇ ਦੇ ਨਾਲ, ਇੱਕ ਪੂਰਾ ਮਤਲਬ ਜਿਹੜਾ ਹੈਗਾ ਜਥੇਬੰਦਕ ਢੰਗ ਦੇ ਨਾਲ ਇੱਕ ਵਿਰੋਧ ਪ੍ਰਕਰਸ਼ਨ ਜਿਹੜਾ ਪ੍ਰਦਰਸ਼ਨ ਹੈ ਉਹ ਬਣਦਾ ਹੈ, ਔਰ ਇੱਕ ਲਾਮਬੰਦੀ ਦੇ ਨਾਲ ਇੱਕ ਮਤਲਬ ਜਿਹੜੀ ਲਹਿਰ ਹੈ ਉਹ ਸਾਰੀ ਜਾਣੀ ਚਾਹੀਦੀ ਹੈ ਇਹਨਾਂ ਦੇ ਖਿਲਾਫ, ਤਾਂ ਹੀ ਮੀਡੀਆ ਬਚ ਸਕਦਾ। ਅੱਜ ਹਮਦਰਦ ਸਾਹਿਬ ਦੇ ਏਦਾਂ ਹੋਇਆ, ਕੱਲ ਨੂੰ ਕੋਈ ਹੋਰ ਜਿਹੜਾ ਹੋ ਗਿਆ, ਦੂਜੇ ਪਾਸੇ ਦਰਬਾਰ ਸਾਹਿਬ ਦੇ ਉੱਤੇ ਜਾਂ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਸ ਕਰਕੇ ਕਹਿਣਾ ਕਿ PTC ਜਿਹੜਾ ਉਹਨੂੰ ਕਰ ਲਿਆ ਜਾਵੇ, ਮਤਲਬ ਏਦਾਂ ਦੇ ਲਹਿਰ ਸਾਹਿਬ ਸਰਾਸਰ ਜਿਹਨੂੰ ਕਹਿ ਸਕਦੇ ਨਾ ਕਿ ਸੱਤਾ ਦਾ ਨਸ਼ਾ
ਕਰਨ ਵਾਸਤੇ ਉਹਦੇ ਵਿੱਚ ਲੈ ਸਾਹਿਬ ਹੋਲਡ ਰੱਖਿਓ, ਇੱਕ ਬ੍ਰੇਕ ਲੈਂਦੇ ਹਾਂ ਕਮਰਸ਼ੀਅਲ। ਦੋਸਤੋ ਅਸੀਂ ਇੱਕ ਬ੍ਰੇਕ ਲੈਂਦੇ ਹਾਂ ਕਮਰਸ਼ੀਅਲ, ਔਰ ਇਸ ਪ੍ਰੋਗਰਾਮ ਨੂੰ ਸਪੋਂਸਰ ਕੀਤਾ ਰੈਕਸ ਇਮੀਗ੍ਰੇਸ਼ਨ ਕੰਪਨੀ ਖਰੜ ਮੋਹਾਲੀ ਵਾਲਿਆਂ ਨੇ, ਔਰ ਨਾਲ ਨਾਲ ਸੈਟਲ ਕੈਨੇਡਾ ਕੰਪਨੀ, ਕੈਨੇਡਾ ਸਰੀ ਜਿਹੜੀ ਕਿ ਸਰੀ ਦੀ ਇੱਕ ਅਪਰੂਵਡ ਕੰਪਨੀ ਹੈ, ਕੈਨੇਡਾ ਦੀ ਅਪਰੂਵਡ ਕੰਪਨੀ ਹੈ, ਉਹਨਾਂ ਨੇ ਸਾਡੇ ਪ੍ਰੋਗਰਾਮ ਨੂੰ ਸਪੋਂਸਰ ਕੀਤਾ। ਔਰ ਅਸੀਂ ਇਸ ਅੰਤਰਾਲ ਤੋਂ ਬਾਅਦ ਅਸੀਂ ਫਿਰ ਵਾਪਸ ਆਵਾਂਗੇ, ਔਰ ਸਾਡਾ ਸ਼ੋਅ ਚੱਲ ਰਿਹਾ ਖੁੰਡ ਚਰਚਾ, ਔਰ ਸਾਡੇ ਨਾਲ ਕੈਨੇਡਾ ਸਰੀ ਤੋਂ ਸਾਡੇ ਸੀਨੀਅਰ ਪੱਤਰਕਾਰ ਨਿਰੰਜਨ ਸਿੰਘ ਜੀ ਲਹਿਲ ਮੁਖਾਤਬ ਨੇ, ਔਰ ਗੱਲਬਾਤ ਹਜੇ ਸਾਡੀ ਬਾਕੀ ਆ, ਤੁਸੀਂ ਵੇਖਦੇ ਰਹੋ ਖੁੰਡ ਚਰਚਾ ਪ੍ਰੋਗਰਾਮ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੈਕਸ ਕੰਸਲਟੈਂਸੀ ਤੋਂ ਵਿਜ਼ਟਰ ਵੀਜ਼ਾ ਅਤੇ ਸਟੂਡੈਂਟ ਵੀਜ਼ਾ ਦੇ ਵਿੱਚ ਡੀਲ ਕਰਦੇ ਹਾਂ। ਪਿਛਲੇ 5 ਸਾਲ ਤੋਂ ਸਾਡੀ ਕੰਪਨੀ ਐਗਜ਼ਿਸਟ ਕਰਦੀ ਹੈ ਸਿਟੀ ਹਾਰਟ ਖਰੜ ਮੋਹਾਲੀ ਦੇ ਵਿੱਚ, ਅਤੇ ਸਾਡੇ ਵੀਜ਼ਾ ਸਕਸੈਸ ਰੇਸ਼ੋ ਬਹੁਤ ਜ਼ਿਆਦਾ ਵਧੀਆ ਹੈ। ਤੁਸੀਂ ਆਪਣੀ ਜੇ ਫਾਈਲ ਵਿਜ਼ਟਰ ਵੀਜ਼ਾ ਜਾਂ ਸਟੂਡੈਂਟ ਵੀਜ਼ਾ ਦੀ ਲਗਵਾਉਣੀ ਹੈ, ਜਾਂ ਕੋਈ ਵੀ ਤੁਹਾਡੀ ਕਿਸੇ ਤਰ੍ਹਾਂ ਦੀ ਵੀ ਕੁਐਰੀ ਹੈਗੀ ਹੈ ਇਸ ਰਿਗਾਰਡਿੰਗ, ਤਾਂ ਤੁਸੀਂ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ, ਜਾਂ ਫਿਰ ਸਾਡੇ ਨੀਚੇ ਦਿੱਤੇ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ। ਥੈਂਕ ਯੂ ਸੋ ਮੱਚ ਜੀ। ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ ਖੁੰਡ ਚਰਚਾ ਦੇ ਵਿੱਚ, ਔਰ ਮੇਰੇ ਨਾਲ ਨਿਰੰਜਨ ਸਿੰਘ ਜੀ ਲਹਿਲ ਜੁੜੇ ਹੋਏ ਨੇ, ਬੜੇ ਸੀਨੀਅਰ ਪੱਤਰਕਾਰ ਨੇ, ਹਾਲਾਂਕਿ ਮੇਰੇ ਤੋਂ ਕੋਸਾ ਦੂਰ ਨੇ, ਪਰ ਦਿਲ ਸਾਡਾ ਇੱਕ ਦੂਜੇ ਦੇ ਨੇੜੇ ਆ। ਪ੍ਰੋਗਰਾਮ ਦੇ ਜ਼ਰੀਏ ਦਿਨ 'ਚ ਜੇ 2-3 ਵਾਰੀ ਗੱਲ ਨਾ ਕਰੀਏ ਸਾਨੂੰ ਸਵਾਦ ਨਹੀਂ ਆਉਂਦਾ। ਲਹਿਲ ਸਾਹਿਬ, ਵੈਸੇ ਇੱਕ ਹੈ ਲਹਿਲ ਸਾਹਿਬ, ਤੁਸੀਂ ਵੈਸੇ ਮੈਨੂੰ ਯਾਦ ਕਿੰਨਾ ਕੁ ਯਾਦ ਕਰਦੇ ਹੋ ਵੈਸੇ ਤੁਸੀਂ ਮੈਨੂੰ? ਮੈਂ ਤੁਹਾਨੂੰ ਬਹੁਤ ਯਾਦ ਕਰਦਾ। ਬਿਲਕੁਲ ਜੀ, ਮੈਂ ਵੀ ਬਹੁਤ ਯਾਦ ਕਰਦਾ, ਕਿਉਂਕਿ ਪੰਜਾਬ ਦੀ ਜਿਹੜਾ ਮੋਹ ਹੈ ਨਾ, ਉਹ ਮੈਂ ਇੱਥੇ ਜਿੰਨੇ ਵੀ ਪ੍ਰਵਾਸੀ ਨੇ ਨਾ, ਇਹਨਾਂ ਸਾਰਿਆਂ ਪ੍ਰਵਾਸੀਆਂ ਦਾ ਅਸਲ 'ਚ ਭਾਵੇਂ ਜਿੰਨੇ ਮਗੜੀ ਤਗੜੇ ਇਹਨਾਂ ਦੇ ਕਾਰੋਬਾਰ ਨੇ, ਇਹ ਬਿਜ਼ੀ ਇਹਨਾਂ ਦੀ ਲਾਈਫ, ਪਰ ਇਹਨਾਂ ਦੇ ਅਸਲ 'ਚ ਪੰਜਾਬ ਨਾਲ ਜੁੜੇ ਹੋਏ ਨੇ, ਪੰਜਾਬ ਦਾ ਇਹਨਾਂ ਦੇ ਦਿਲ ਧੜਕਦਾ ਗਿਆ। ਚਲੋ, ਸ਼ੁਕਰ ਆ ਤੁਹਾਨੂੰ ਆਪਣੇ ਇੱਕ ਸਾਂਝੇ ਦੋਸਤ ਨੇ, ਮਿੱਟੀ ਜਿਹੜੀ ਹੈ ਨਾ, ਇਹ ਵੀ ਸ਼ੁਕਰ ਹੈ ਲੈਲ ਸਾਹਿਬ ਕਿ ਤੁਹਾਨੂੰ ਹਰਜੀਤ ਰਿੱਕੀ ਮਿਲ ਗਏ ਉੱਥੇ, ਜਿਹੜੇ ਕਿ ਫਿਲਮ ਡਾਇਰੈਕਟਰ ਨੇ, ਔਰ ਤੁਹਾਡੇ ਵੀ ਉਹ ਜਿਗਰੀ ਯਾਰ ਨੇ, ਮੇਰੇ ਵੀ ਜਿਗਰੀ ਯਾਰ ਨੇ, ਔਰ ਮੈਨੂੰ ਲੱਗਦਾ ਕਿ ਤੁਹਾਡਾ ਜੀ ਲੱਗ ਜੂਗਾ ਹੁਣ ਉਹਨਾਂ ਦੇ ਨਾਲ। ਹਰਜੀਤ ਰਿੱਕੀ ਬਹੁਤ ਵਧੀਆ ਪੰਜਾਬੀ ਫਿਲਮਾਂ ਦਾ ਡਾਇਰੈਕਟਰ ਹੈ, ਜਿੰਨੇ ਹੁਣ ਤੱਕ ਅਨੇਕਾਂ ਹੀ ਪੰਜਾਬੀ ਫਿਲਮਾਂ, ਜਿੰਨਾਂ ਵਿੱਚ ਸਿਰਫ ਸਿਰਫ ਹੋ ਗਿਆ, ਜੱਟ ਏਰਵੇਜ਼ ਹੋ ਗਿਆ, ਬਾਬਾ ਬੰਦਾ ਸਿੰਘ ਬਹਾਦਰ ਹੋ ਗਿਆ, ਬੜੀਆਂ ਹਿੱਟ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ। ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਵਨਸ ਅਪੌਨ ਐਟ ਅੰਮ੍ਰਿਤਸਰ, ਵਨਸ ਅਪੌਨ ਇਨ ਅੰਮ੍ਰਿਤਸਰ, ਹਾਂ ਅੰਮ੍ਰਿਤਸਰ, ਫਿਰ ਉੱਚਾ ਪਿੰਡ ਜਿਹੜੀ ਫਿਲਮ ਹੈ ਉਹਨਾਂ ਦਿੱਤੀ ਹੈ, ਤਾਂ ਹੋਰ ਸੀਰੀਅਲ ਬਹੁਤ ਦਿੱਤੇ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੋਂ ਜਿਹੜੇ ਪ੍ਰਧਾਨ ਸੀ ਮੱਖ ਆਪਣੇ ਮੱਕੜ ਸਾਹਿਬ, ਉਹਨਾਂ ਵੱਲੋਂ ਸਪੈਸ਼ਲ ਅਵਾਰਡੀ ਦੇ ਉਹ, ਔਰ ਅਵਾਰਡ ਮਿਲਿਆ ਸੀ ਉਹਨਾਂ ਨੂੰ, ਜਿਹੜੀ ਆ ਬਾਬਾ ਬੰਦਾ ਬਹਾਦਰ ਦੀ ਜਿਹੜੇ ਉਹਨਾਂ ਨੇ ਫਿਲਮ ਬਣਾਈ, ਔਰ ਬਹੁਤ ਵਧੀਆ, ਮਤਲਬ ਹੁਣ ਵੀ ਕੈਨੇਡਾ ਦੇ ਅੰਦਰ ਬਹੁਤ ਅੱਛਾ ਇੱਕ ਪ੍ਰੋਜੈਕਟ ਲੈ ਕੇ ਆ ਰਹੇ ਨੇ। 2 ਮਹੀਨੇ ਬਾਅਦ ਤੁਸੀਂ ਸਿਨੇਮਿਆਂ ਦੇ ਸਕਰੀਨਾਂ ਦੇ ਉੱਤੇ ਇੱਕ ਬਹੁਤ ਵਧੀਆ ਜਿਹੜੀ ਮਤਲਬ ਹੈਗੀ ਆ, ਮੈਂ ਕਹਿ ਸਕਦਾ ਲਹਿਲ ਸਾਹਿਬ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਵੀ ਆਉਣ ਵਾਲਾ ਸਮਾਂ ਸਾਡੇ ਬਾਈ ਦਾ, ਹਰਜੀਤ ਰਿੱਕੀ ਦਾ, ਔਰ ਅਸੀਂ ਹਰਜੀਤ ਰਿੱਕੀ ਨੂੰ ਪੂਰੀ ਸਪੋਰਟ ਕਰਾਂਗੇ। ਔਰ ਹਰਜੀਤ ਰਿੱਕੀ ਬਾਈ ਜਿੱਥੇ ਕੈਨੇਡਾ ਦੀ ਧਰਤੀ 'ਤੇ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖ ਕੇ ਬੈਠਾ ਹੈ, ਉਦੋਂ ਬਾਅਦ ਤੁਸੀਂ ਪੰਜ ਦਰਿਆ ਸੱਭਿਆਚਾਰਕ ਮੰਚ ਵੱਲੋਂ ਤੁਸੀਂ ਨਾਲ ਜੁੜ ਗਏ, ਔਰ ਕਹਿਣ ਦਾ ਮਤਲਬ ਹੈ ਤੁਸੀਂ ਬੋਲ ਪੰਜਾਬ ਦੇ, ਮਾਫ਼ ਕਰਨਾ, ਪਹਿਲਾਂ ਪੰਜ ਦਰਿਆ ਸੀ ਤੁਹਾਡਾ, ਬੋਲ ਪੰਜਾਬ ਦੇ ਸੱਭਿਆਚਾਰਕ ਮੰਚ ਵੱਲੋਂ ਤੁਸੀਂ ਪ੍ਰਧਾਨ ਹੋ, ਤੁਸੀਂ ਜੁੜ ਗਏ, ਤਾਂ ਸੁਣ ਤਾਂ ਸੁਹਾਗੇ ਵਾਲੀ ਗੱਲ ਹੈ, ਔਰ ਤੁਸੀਂ ਦੋਨੇ ਜਾਣੇ ਮਿਲ ਕੇ ਜ਼ਰੂਰ ਕੁਛ ਨਾ ਕੁਛ ਵੱਡੇ ਪ੍ਰੋਜੈਕਟ ਲੀਕੋਂਗੇ ਕੈਨੇਡਾ। ਜਲਦੀ ਤੁਹਾਡੀ ਇੰਤਜ਼ਾਰ ਕੀਤੀ ਜਾ ਰਹੀ ਹੈ, ਜਿਸ ਦਿਨ ਤੁਸੀਂ ਇੱਥੇ ਆ ਗਏ, ਨਾਲ ਹੀ ਇੱਥੇ ਬਹੁਤ ਵੱਡਾ ਜਿਹੜਾ ਇੱਕ ਪੰਜਾਬੀ ਸੱਭਿਆਚਾਰਕ ਮੇਲਾ ਜਿਹੜਾ ਜੀ ਜੀ ਉਹ ਅਸੀਂ ਆਰਗਨਾਈਜ਼ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਬੜੇ ਅੱਛੇ ਆਰਟਿਸਟ ਜਿਹੜੇ ਨੇ, ਮਲਕੀਤ ਮੀਤ ਵਰਗੇ, ਜਿਹਨਾਂ ਨੂੰ ਜਿਹਨਾਂ ਦੀ ਕਲਮ ਨੇ ਇੰਨੇ ਅੱਛੇ ਗੀਤ ਪੰਜਾਬੀ ਸੱਭਿਆਚਾਰ ਦੀ ਝੋਲੀ ਪਾਏ ਨੇ, ਜੀ ਜੀ ਉਹ ਮੇਨ ਇੱਥੇ ਹੋਣਗੇ। ਬਹੁਤ ਵੱਡੇ ਆਰਟਿਸਟ ਨੇ ਜਿਹਨਾਂ ਨੇ ਇਹਨਾਂ ਨੇ ਮਨਮੋਹਨ ਮਾਨਸ ਹੋਣਾ ਨੇ, ਮਨੀ ਔਜਲਾ ਬਹੁਤ ਵਧੀਆ ਜਿਹੜਾ ਹੈਗਾ ਇਹ ਪਰਫਾਰਮ ਕਰ ਰਿਹਾ, ਬਹੁਤ ਅੱਛੀ ਫਿਲਮ ਲੈ ਕੇ ਆ ਰਹੇ ਨੇ, ਔਰ ਉਹ ਤੋਂ ਬਾਅਦ
ਮਾਰ ਦੇ ਵਿੱਚ ਇੱਥੇ ਬਹੁਤ ਵੱਡਾ ਜਿਹੜਾ ਉਹ ਸੱਭਿਆਚਾਰਕ ਮੇਲਾ ਜਿਹੜਾ ਬਿਲਕੁਲ ਜੀ, ਕੋਸ਼ਿਸ਼ ਕਰੂੰਗਾ ਕਿ ਮੈਂ ਇਸ ਸੱਭਿਆਚਾਰਕ ਮੇਲੇ ਦੇ ਵਿੱਚ ਮੈਂ ਵੀ ਰੌਣ ਕੇ ਮਹਿਸੂਸ ਹੋਵਾਂ, ਮੈਂ ਸ਼ਾਮਿਲ ਹੋਵਾਂ ਤੁਹਾਡੇ। ਤੁਹਾਨੂੰ ਬਿਲਕੁਲ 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 ਜੀ ਬਿਲਕੁਲ ਜੀ ਬਿਲਕੁਲ। ਕਹਿਣ ਦਾ ਭਾਵ ਇੱਥੋਂ ਦੇ ਲੋਕਾਂ ਦੇ ਅੰਦਰ ਅੱਜ ਵੀ ਪੰਜਾਬ ਦੇ ਜੋ ਕੁਝ ਵੀ ਪੰਜਾਬ ਦੇ ਅੰਦਰ ਵਾਪਰਦਾ, ਜਿੱਦਾਂ ਦਾ ਚਾਹੇ ਉਹ ਮਾੜਾ ਵਾਪਰਦਾ ਚੰਗਾ ਵਾਪਰਦਾ, ਉਹ ਸਾਡੇ ਇਹਨਾਂ ਪ੍ਰਵਾਸੀਆਂ ਦੇ ਤੇ ਬਹੁਤ ਵੱਡਾ ਅਸਰ ਪਾਉਂਦੇ ਨੇ, ਚਿੰਤਾ ਤੁਰ ਰਹਿੰਦੇ ਨੇ ਹਮੇਸ਼ਾ ਹੀ ਇਸ ਰਾਜਨੀਤੀ ਨਾਲ ਜਾਂ ਪੰਜਾਬ ਦੇ ਅੰਦਰ ਹਾਲਾਤਾਂ ਨਾਲ। ਉਹ ਪੂਰੇ ਮਤਲਬ ਢੰਗ ਦੇ ਨਾਲ ਜਿਹੜੇ ਨੇ ਉਹ ਜਾਣਕਾਰੀ ਵੀ ਰੱਖਦੇ ਨੇ, ਚਿੰਤਾ ਤੁਰ ਵੀ ਨੇ, ਔਰ ਚਾਹੁੰਦੇ ਨੇ ਹਮੇਸ਼ਾ ਹੀ ਕਿ ਪੰਜਾਬ ਦਾ ਸੁਧਾਰ ਹੋਵੇ, ਪੰਜਾਬ ਦੇ ਅੰਦਰ ਇੰਡਸਟਰੀ ਆਵੇ, ਪੰਜਾਬ ਦੇ ਨੌਜਵਾਨ ਜਿਹੜੇ ਨੇ ਮੁੰਡੇ ਕੁੜੀਆਂ ਉਹਨਾਂ ਨੂੰ ਰੁਜ਼ਗਾਰ ਮਿਲੇ। ਇੱਥੇ ਜਿਵੇਂ ਜੋ ਵੇਖਦੇ ਅਸੀਂ ਚਾਹੇ ਪੰਜਾਬ ਤੋਂ ਬਹੁਤ ਸਟੂਡੈਂਟ ਜਿਹੜਾ ਇਸ ਦੇਸ਼ ਦੇ ਵਿੱਚ ਆ ਰਿਹਾ ਜੀ, ਔਰ ਇਸ ਦੇਸ਼ ਚ ਕੰਮ ਦੀ ਵੀ ਬਹੁਤ ਕਮੀ ਹੋ ਰਹੀ ਆ ਹੁਣ, ਜਿਹੜੇ ਬੰਦੇ ਪੜ੍ਹੇ ਲਿਖੇ ਨੇ ਉਹ ਆਪਣਾ ਰੁਜ਼ਗਾਰ ਕਿੰਨੀ ਸਖ਼ਤ ਮਿਹਨਤ ਕਰਕੇ ਕਰ ਰਹੇ ਨੇ, ਤੇ ਦੂਜੇ ਪਾਸੇ ਸਾਡੇ ਰਾਜਨੀਤਿਕ ਲੋਕ ਜਿਹੜੇ ਨੇ ਉਹ ਸਾਡੇ ਇਹਨੂੰ ਘੁਣ ਵਾਂਗ ਖਾ ਰਹੇ ਨੇ। ਪਰ ਅਜੇ ਤੱਕ ਵੀ ਸਾਡੀਆਂ ਰਾਜਨੀਤਿਕ ਪਾਰਟੀਆਂ ਨੂੰ ਇਹ ਚਿੰਤਾ ਨਹੀਂ ਆਈ ਕਿ ਅਸੀਂ ਨਿੱਜੀ ਕਿਹੜੇ ਜਿਹੜੀਆਂ ਜਿਹੜੀਆਂ ਮਤਲਬ ਉਹ ਮਿਹਣੋ ਕਮਿਣੀ ਵਾਲੀਆਂ ਗੱਲਾਂ ਛੱਡ ਕੇ ਪੰਜਾਬ ਦੇ ਵਿਕਾਸ ਦੀ ਗੱਲ ਕਰੀਏ, ਉਹ ਗੱਲ ਕਰੀਏ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਕੋਈ ਭਲਾ ਹੋਣ ਵਾਲਾ। ਲੈਲ ਸਾਹਿਬ ਇੱਕ ਹੋਰ ਲੈਲ ਸਾਹਿਬ ਇੱਕ ਹੋਰ ਵੀ ਗੱਲ ਹੈਗੀ ਹੈ, ਜਿੱਥੇ ਪੰਜਾਬ ਦੇ MPs ਦਾ ਜਾਂ MLA ਦਾ ਬੁਰਾ ਹਾਲ ਹੈ ਨਾ, ਉੱਥੇ ਕੈਨੇਡਾ ਵਿੱਚ ਵੀ ਤੁਹਾਡੇ ਬੁਰਾ ਹਾਲ ਹੈ। ਇਹ ਵੀ ਜਿਹੜੇ ਲੋਕ ਨੇ MPs ਨੇ ਜਾਂ MLA ਨੇ ਇਹ ਵੀ ਵਿਦਿਆਰਥੀਆਂ ਦੇ ਹੱਕ ਵਿੱਚ ਕਦੇ ਹਾਂ ਦਾ ਨਾਰਾ ਮਾਰਦੇ ਹੋਏ ਨਜ਼ਰ ਨਹੀਂ ਆਏ ਮੈਨੂੰ, ਮੇਰੇ ਹਿਸਾਬ ਦੇ ਨਾਲ। ਇਸੇ ਕਰਕੇ ਉਹ 600-700 ਬੱਚਾ ਜਿਹੜਾ ਹੈਗਾ ਡਿਪੋਰਟ ਹੋਣ ਦੇ ਕਿਨਾਰੇ ਬੈਠਾ ਵਿਚਾਰਾ, ਔਰ ਇਹ ਜਿਹੜੇ MLA MPs ਨੇ ਸਿਰਫ ਇਹ ਵੋਟਾਂ ਪਵਾ ਲਈਆਂ, ਚੁੱਪ ਨੇ, ਸਾਇਲੈਂਟ ਨੇ, ਇਹ ਆਪਣੀ ਸਰਕਾਰ ਦੇ ਖਿਲਾਫ਼ ਕੁਛ ਬੋਲਣ ਨੂੰ ਤਿਆਰ ਨਹੀਂ ਹੈ। ਕਿਉਂਕਿ ਜੇ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ, ਕੈਨੇਡਾ ਦੀ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ, ਤੇ ਜਿਹੜੀ ਇਹ ਸਾਡੀ ਟਰੂਡੋ ਵਾਲੀ ਜਿਹੜੀ ਧਿਰ ਹੈ, ਇਸ ਧਿਰ ਵੱਲੋਂ ਜਿਹੜੀ ਹੈ ਇਹ ਇਹਨਾਂ ਦੇ ਫਾਦਰ ਵੀ, ਜਿਹਦਾ ਨਾਮ ਸੁਣਿਆ ਜਾਂਦਾ ਵੀ ਜਿਹੜੇ ਟਰੂਡੋ ਦੇ ਫਾਦਰ ਸੀ ਉਹ ਵੀ ਇਮੀਗ੍ਰੈਂਟਸ ਦੇ ਹੱਕ ਵਿੱਚ ਸੀ, ਤੇ ਉਸੇ ਜਿਹੜੇ ਉਹ ਕਦਮਾਂ ਤੇ ਚੱਲਦੇ ਹੋਏ ਜਿਹੜਾ ਟਰੂਡੋ ਹੈ ਉਹ ਲੋਕਾਂ ਨੂੰ ਵੀਜ਼ੇ ਜਿਹੜੀ ਖੁੱਲ੍ਹ ਦੇ ਰਿਹਾ। ਹੁਣ ਨਵਾਂ ਇੱਕ ਬਿਆਨ ਜਿਹੜਾ ਆਪਾਂ ਕੱਲ੍ਹ ਵੀ ਆਇਆ ਸੀ ਆਪਣੇ ਇਮੀਗ੍ਰੇਸ਼ਨ ਮੰਤਰੀ ਵੱਲੋਂ ਵੀ ਹੁਣ ਮਤਲਬ ਜਿਹੜੇ ਕੈਨੇਡਾ ਦੇ ਜਿਹੜਾ ਵੀਜ਼ਾ ਹੈ, ਟੂਰਿਸਟ ਵੀਜ਼ਾ ਹੈ ਜਾਂ ਕੋਈ ਵੀਜ਼ਾ, ਅਸੀਂ ਇਗਨੋਰ ਨਹੀਂ ਕਰਾਂਗੇ ਉਹਨੂੰ, ਮਤਲਬ ਰਿਫਿਊਜ਼ਲ ਨਹੀਂ ਦਿਆਂਗੇ ਔਰ ਵੀਜ਼ੇ ਖੁੱਲ੍ਹੇ ਦਿਲ ਨਾਲ ਦਿਆਂਗੇ। ਔਰ ਦੂਸਰੇ ਪਾਸੇ ਲਿਬਰਲ ਪਾਰਟੀ, ਐਕਟ ਪਾਰਟੀ, ਹੋਰ ਵੀ ਉਹਨਾਂ ਦੀ ਨੁਮਾਇੰਦਗੀ ਵੀ ਸਾਡੇ ਸਰਦਾਰ ਹੀ ਕਰਦੇ ਨੇ, ਸਿੱਖ ਹੀ ਕਰਦੇ ਨੇ, ਤੇ ਉਹ ਸਾਡੇ ਇਸ ਸਟੂਡੈਂਟ ਜਾਂ ਪੰਜਾਬੀ ਦੇ ਜਿਹੜੇ ਨਵੇਂ ਸਾਡੇ ਲੋਕ ਕਿਤੇ ਐਡਜਸਟ ਹੋਏ ਹੁੰਦੇ ਨੇ ਉਹਨਾਂ ਦੇ ਖਿਲਾਫ਼ ਵੀ ਨੇ। ਔਰ ਪਾਰਲੀਮੈਂਟ 'ਚ ਪਿਛਲੀ ਵਾਰ ਕੋਈ ਬਿਆਨ ਵੀ ਦਿੱਤਾ ਸੀ ਵੀ ਇਹ ਇੱਥੇ ਆਣ ਕੇ ਕਲਚਰ ਨੂੰ ਖ਼ਰਾਬ ਕਰ ਰਹੇ ਨੇ, ਇੱਥੋਂ ਦੇ ਆਣ ਕੇ ਲੋਕਾਂ ਦੇ ਵਿੱਚ ਮਤਲਬ ਇਹ ਭੜਕਾਟ ਪੈਦਾ ਕਰ ਰਹੇ ਨੇ, ਤੇ ਕੁਛ ਏਦਾਂ ਦੀਆਂ ਵੀ ਸੰਸਥਾਵਾਂ ਹੈਗੀਆਂ ਨੇ ਜਿਹੜੀਆਂ ਸੰਸਥਾਵਾਂ ਆਪਣੀ ਨਿੱਜੀ ਖੇਡ ਵਾਸਤੇ ਜਾਂ ਕਹਿ ਲਓ ਜਾਂ ਆਪਣੇ ਕਾਰੋਬਾਰ ਤੋਂ ਵਧੀਆ ਨੇ, ਪਰ ਲੋਕਾਂ ਨੂੰ ਇੱਕ ਮਤਲਬ ਵੱਖਰੇ ਜਿਹੜਾ ਆਪਣੇ ਵਿਚਾਰਾਂ ਦੀ ਆਜ਼ਾਦੀ ਹੈ, ਬੋਲਣ ਦੀ ਆਜ਼ਾਦੀ ਹੈ, ਹਰ ਚੀਜ਼ ਦੀ ਆਜ਼ਾਦੀ ਹੈ, ਪਰ ਅਸੀਂ ਵੀ ਕੋਸ਼ਿਸ਼ ਕਰੀਏ, ਅਸੀਂ ਵੀ ਜਿਹੜੀ ਕਮਿਊਨਿਟੀ ਹੈ ਨਾ ਸਾਡੀ ਜਿਹੜੀ ਇੰਡੀਅਨ ਕਮਿਊਨਿਟੀ ਹੈ ਜਾਂ ਪੰਜਾਬੀ ਕਮਿਊਨਿਟੀ ਹੈ ਉਹਨਾਂ ਨੂੰ ਵੀ ਚਾਹੀਦਾ ਅਸੀਂ ਏਦਾਂ ਦਾ ਇਸ ਦੇਸ਼ ਚ ਮਾਹੌਲ ਕ੍ਰੀਏਟ ਨਾ ਕਰੀਏ ਜਿਹਦੇ ਨਾਲ ਸਾਡੇ ਆਉਣ ਵਾਲੇ ਜਿਹੜਾ ਭਵਿੱਖ ਉਹ ਖਰਾਬ ਹੋਵੇ। ਸੋ ਇਸ ਕਰਕੇ ਇੱਥੋਂ ਦੇ ਕਲਚਰ ਨਾਲ ਨੂੰ ਆਪਣੇ ਆਪਣੇ ਕਲਚਰ ਨਾਲ ਮੈਚ ਕਰਦੇ ਜਦੋਂ ਉਹਦਾ ਬਚਾਅ ਹੋਵੇ। ਸੋ ਇਸ ਕਰਕੇ ਇਹ ਬੜੀ ਜ਼ਰੂਰਤ ਹੈ ਹੁਣ ਆਪਣੇ ਸਟੂਡੈਂਟਸ ਨੂੰ ਜਿਹੜੇ ਇੱਥੇ ਆਉਂਦੇ ਨੇ ਜਾਂ ਇਮੀਗ੍ਰੈਂਟ ਜਿੱਥੇ ਰਹਿ ਰਹੇ ਨੇ ਉਹ ਸੂਝਵਾਨ ਹੋਣ, ਇੱਕ ਜਥੇਬੰਦਕ ਤਰੀਕੇ ਦੇ ਨਾਲ ਜਿਹੜੀ ਆ ਉਹ ਲੜਾਈ ਜਿਹੜੀ ਉਹ ਲੜਨ, ਕਿਉਂਕਿ ਇਹ ਟਰੂਡੋ ਹੀ ਇੱਕ ਅਜਿਹਾ ਮਤਲਬ ਹੈ ਜਿਹੜਾ ਪੰਜਾਬੀਆਂ ਤੇ ਹਿੰਦੁਸਤਾਨੀਆਂ ਜਾਂ ਇਮੀਗ੍ਰਾਂਟ ਜਿੰਨੇ ਵੀ ਆਏ ਨੇ ਉਹਨਾਂ ਦੇ ਹੱਕ 'ਚ ਬਹੁਤ ਕੁਛ ਜਿਹੜਾ ਉਹਨਾਂ ਦੇ ਫੈਸਲੇ ਲਏ ਜਾਂਦੇ ਨੇ। ਸੋ ਸਾਡੇ ਤੇ ਇੱਥੇ ਤੇ ਬਹੁਤ ਵੱਡਾ ਅੰਤਰ ਹੈ। ਅੰਤਰ ਕੀ ਆ ਵੀ ਸਾਡੇ MP ਜਿਹੜੇ ਨੇ ਉਹਨਾਂ ਦਾ ਉਹ ਮੇਰਾ ਖਿਆਲ ਵੀ ਇੱਕ MP ਜਿਹੜਾ ਇੱਕ ਸਾਲ 'ਚ ਕਈ ਕਰੋੜਾਂ ਦਾ ਪੈਂਦਾ, ਤੇ ਇੱਥੇ MP ਜਿਹੜਾ ਜਿਹਨੂੰ ਸਿਰਫ ਮਾਮੂਲੀ ਜਿਹੀ ਤਨਖਾਹ ਮਿਲਦੀ ਹੈ ਤੇ ਆਪਣਾ ਕਾਰੋਬਾਰ ਕਰਦਾ ਆਪ ਕੰਮ ਕਰਦਾ। ਮੈਂ ਇੱਥੋਂ ਤੱਕ ਉਹ ਬੰਦੇ ਵੇਖੇ ਨੇ ਜਿਹੜੇ ਕਰੋੜਾਪਤੀ ਨੇ ਤੇ ਸ਼ਾਮ ਨੂੰ ਉਹ ਸਿਕਿਉਰਿਟੀ ਦਾ ਕਰਦੇ ਨੇ, ਕੋਈ ਸਿਕਿਉਰਿਟੀ ਕਰ ਰਿਹਾ, ਕੋਈ ਡਰਾਈਵਰੀ ਕਰ ਰਿਹਾ। ਇੱਥੋਂ ਤੱਕ ਜਿੰਨੇ ਇਹ MP ਚੁਣੇ ਜਾਂਦੇ ਨੇ, MLA ਚੁਣੇ ਜਾਂਦੇ ਨੇ, ਇੱਥੇ ਜਿਹੜੇ ਕੌਂਸਲਰ ਵੀ ਨੇ ਉਹ ਕੋਈ ਸਿਕਿਉਰਿਟੀ ਦਾ ਕੰਮ ਕਰਦਾ, ਕੋਈ ਰਾਤ ਨੂੰ ਉਬਰ ਰੇਟ ਕਰਦਾ, ਕੋਈ ਟ੍ਰੈਕਿੰਗ ਦਾ ਕੰਮ ਕਰ ਰਿਹਾ। ਉਹ ਇਹ ਨਹੀਂ ਵੀ ਉਹਨਾਂ ਦੇ ਦੁਆਲੇ ਜਿਹੜੀਆਂ ਜਿਪਸੀਆਂ ਜਿਹੜੀਆਂ ਨੇ ਉਹ ਘੁੰਮਦੀਆਂ ਫਿਰਨ, ਜਾਂ ਉਹਨੂੰ ਸਰਕਾਰੀ ਰਿਹਾਇਸ਼ ਮਿਲੀ ਹੋਵੇ, ਜਾਂ ਉਹ ਸਰਕਾਰੀ ਸੁੱਖ ਆਰਾਮ ਹੋਵੇ,
ਇਹਨਾਂ ਦਾ ਕੋਈ ਚੱਕਰ ਨਹੀਂ ਹੈ। ਪਰ ਆਪਣੇ ਤਾਂ ਇੱਥੇ ਸਰਪੰਚ ਸਰਪੰਚ ਵੀ 30 ਬੰਦੇ ਲਈ ਫਿਰਦਾ। ਭਗਵੰਤ ਮਾਨ ਦੀ ਸਿਕਿਉਰਿਟੀ ਵੀ ਵਧਾਤੀ ਹੁਣ, ਭਗਵੰਤ ਮਾਨ ਨੂੰ ਖਤਰਾ ਬਹੁਤ ਸੀ। ਇਹੀ ਗੱਲ ਅੱਗੇ ਇਸੇ ਗੱਲ ਨੂੰ ਤੋਰਨ ਲੱਗੇ ਸੀ ਵੀ ਇੱਕ ਪਾਸੇ ਤੇ ਭਗਵੰਤ ਮਾਨ ਜਿਹੜਾ ਸਾਡਾ ਉਹ ਮਾਰਗ ਦਰਸ਼ਨ ਬਣਦਾ ਇਸ ਗੱਲ ਲਈ ਵੀ ਜਿਹੜੀ ਵੀ ਬੰਦੇ ਜੇ ਕਿਸੇ ਨੂੰ ਭਰਾ ਕਿਸੇ ਦਾ ਕੁਛ ਏਦਾਂ ਦਾ ਤੇ ਉਹ ਕਦੇ ਰੇਹੜੀ ਲਾ ਲੇ ਜਾਂ ਚਾਹ ਦੀ ਦੁਕਾਨ ਖੋਲ ਲੇ, ਇਹਨਾਂ ਨੂੰ ਸਿਕਿਉਰਿਟੀ ਦੀ ਕੀ ਜ਼ਰੂਰਤ ਹੈ। ਅੱਜ ਉਹੀ ਸੀਐਮ ਜਿਹੜਾ ਉਹ ਜੈਡ ਪਲੱਸ ਸਿਕਿਉਰਿਟੀ ਲੈਣ ਜਿਹੜੀ ਉਹ ਲਈ ਫਿਰਦਾ, ਔਰ ਪਹਿਲਾਂ ਵੀ 856 ਬੰਦੇ ਉਹਦੀ ਸਿਕਿਉਰਿਟੀ ਸੀ, ਔਰ ਅੱਜ ਜਿਹੜੀ ਨਵੀਂ ਜਿਹੜੀ ਇਨਫੋਰਮੇਸ਼ਨ ਆਈ ਹੈ ਉਹ ਇਹ ਆਈ ਹੈ ਵੀ ਭਗਵੰਤ ਮਾਨ ਨੂੰ ਜੈਡ ਪਲੱਸ ਕਿਹੜੀ ਨੂੰ ਉਹਦਾ ਉਦੋਂ ਖਤਰਾ ਪਈ, ਉਹਨਾਂ ਲੋਕਾਂ ਦਾ ਖਤਰਾ ਜਿਹਨਾਂ ਲੋਕਾਂ ਨੇ ਤੈਨੂੰ ਵੋਟਾਂ ਪਾ ਕੇ ਇੱਕ ਪ੍ਰਧਾਨ ਮੁੱਖ ਮੰਤਰੀ ਬਣਾਇਆ, ਇਹ ਅਹਿਸਾਸ ਨਾ ਬਣਾਇਆ ਕਿ ਪੰਜਾਬ ਦਾ ਭਵਿੱਖ ਸੁਧਰੇਗਾ, ਪੰਜਾਬ ਦਾ ਖਜ਼ਾਨੇ ਦਾ ਜਿਹੜੇ ਪੈਸੇ ਉਹ ਬਰਬਾਦ ਨਹੀਂ ਹੋਣਗੇ, ਦੂਜੇ ਦਿਨ ਹੈਲੀਕਾਪਟਰ ਲੈ ਕੇ ਕਦੇ ਨਾ ਕਦੇ ਦੂਜਿਆਂ ਸੂਬਿਆਂ 'ਚ ਚਲੇ ਜਾਣਾ, ਇਹ ਸਰਕਾਰੀ ਖਜ਼ਾਨੇ ਨੂੰ ਮਤਲਬ ਬਰਬਾਦ ਕਰਨ ਵਾਲੀ ਗੱਲ ਨਹੀਂ। ਤੇ ਸਰਕਾਰੀ ਖਜ਼ਾਨੇ 'ਚ ਅਜੇ ਤੱਕ ਭਗਵੰਤ ਮਾਨ ਦੇ ਨਾਂ 'ਤੇ ਉਹਦੀ ਜ਼ਮੀਨ ਦੇ ਪੈਸੇ ਜਮ੍ਹਾਂ ਕਦੇ ਹੋਏ ਆ, ਨਾ ਉਹਦੇ ਫਾਦਰ ਦੇ ਕੋਈ ਪੈਸੇ ਪਿਛਲੇ ਜਮ੍ਹਾਂ ਸੀ, ਉਹ ਪੈਸੇ ਤੇ ਲੋਕਾਂ ਦੇ ਨੇ। ਉਹ ਗੱਲ ਇਹ ਹੈ ਨਾ ਉਹਦੇ ਮੁੜ ਕੇ 5 ਸਾਲਾਂ ਬਾਅਦ ਨਜ਼ਾਰੇ ਲੈ ਕੇ ਚੁੱਪ ਕਰਕੇ ਝੋਲਾ ਚੁੱਕ ਕੇ ਘਰ ਨੂੰ ਚਲੇ ਜਾਣਾ, ਬਿਲਕੁਲ ਖਜ਼ਾਨਾ ਤੇ ਲੋਕਾਂ ਦਾ ਖਾਲੀ ਹੋਇਆ, ਟੈਕਸਾਂ ਦੇ ਪੈਸੇ ਤੇ ਲੋਕਾਂ ਦੇ ਗਏ, ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਧਿਆਨ ਤੇ ਇਹ ਚਾਹੀਦਾ ਸੀ ਵੀ ਸਰਕਾਰੀ ਜਿਹੜੇ ਖਰਚੇ ਨੇ ਘਟਾਏ ਜਾਣੇ, ਸਿਰਫ ਇਹ ਸ਼ੋਰਤ ਲੈਣ ਵਾਸਤੇ ਮਤਾ ਪਾਤਾ ਜਮੀਨ ਵਾਲੀ ਹੈ ਜਿਹੜੀ ਮਤਲਬ 31 ਮਈ ਤੋਂ ਬਾਅਦ ਜਿਨ੍ਹਾਂ ਬੰਦਿਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜੇ ਉਹ ਜਮੀਨ ਨਾ ਛੱਡੀ ਗਈ ਤੇ ਅਸੀਂ ਐਕਸ਼ਨ ਲਾਂਗੇ। ਇੱਕ ਬਹੁਤ ਵੱਡਾ ਜਿਹੜਾ ਉਹ ਅਮਰੀਕਾ ਦੇ ਕਿਸੇ ਬੰਦੇ ਨੇ ਕਹਿਤਾ ਵੀ ਜਿਹੜਾ ਸਾਡਾ ਮੰਤਰੀ ਹੈ ਪੰਚਾਇਤ ਮੰਤਰੀ, ਮੈਂ ਉਹਨੂੰ ਹੀ ਸਵਾਲ ਪੁੱਛਦਾ ਵੀ ਜਿੱਦਣ ਜਿਹੜੀ 400 ਏਕੜ ਜ਼ਮੀਨ ਪਿੰਡ ਜਸਟਰ ਉੱਥੇ ਜਿਹੜੀ ਸੀ ਜਗਦੇਵ ਕਲਾਂ ਚ ਪਈ ਸੀ, ਉਹਦਾ ਕਬਜ਼ਾ ਤੁਸੀਂ ਜਿਹੜਾ ਕੀਤਾ ਸੀ ਤੇ ਕਿੰਨੇ ਬੰਦੇ ਸੀ ਤੁਸੀਂ, ਜਿੰਨਾ ਬੰਦਿਆਂ ਨੇ ਉਹ ਜਿਹੜਾ ਮਤਲਬ ਉਹ ਜ਼ਮੀਨ ਜਿਹੜੀ ਹਥਿਆਈ ਸੀ ਤੇ ਬਾਅਦ ਚ ਖਾਲੀ ਕਰਨੀ ਪਈ। ਤੇ ਜਿਸ ਵੇਲੇ ਤੂੰ ਅਮਰੀਕਾ ਤੋਂ ਗਿਆ ਇੱਥੇ ਤੂੰ ਹੈਂਡੀਕੈਪਟ ਆਇਆ ਸੀ ਤੇ ਹੈਂਡੀਕੈਪਟ ਤੂੰ ਦੁਬਾਰਾ ਸ਼ੋਅ ਕਰਕੇ ਇੱਥੇ ਲੱਖਾਂ ਰੁਪਈਆਂ ਦੀ ਤੂੰ ਗ੍ਰਾਂਟ ਲੈ ਕੇ ਜਾਂ ਉਹਦੇ ਮਤਲਬ ਲੈ ਕੇ ਪੈਸੇ ਦੇ ਵਾਪਸ ਮੁੜ ਗਿਆ ਭੱਜ ਗਿਆ। ਜਿਹੜਾ ਬੰਦਾ ਇੱਥੇ ਦੂਜੇ ਦੇਸ਼ ਨਾਲ ਠੱਗੀ ਕਰ ਸਕਦਾ ਜਾਂ ਦੂਜੇ ਆਪਣੇ ਆਪਣੇ ਲਈ ਉਹ ਜ਼ਮੀਨਾਂ ਤੇ ਕਬਜ਼ਾ ਕਰ ਸਕਦਾ, ਦੂਜਿਆਂ ਦੀ ਜ਼ਮੀਨ ਕਿਵੇਂ ਛਡਾਊਗਾ? ਬਿਲਕੁਲ। ਸੋ ਇਹ ਜਿਹੜੀਆਂ ਗੱਲਾਂ ਨੇ ਇਹ ਸਿਰਫ ਰਾਜਨੀਤਿਕ ਪੱਧਰ ਦੇ ਉੱਤੇ ਸ਼ੋਸ਼ੇਬਾਜ਼ੀਆਂ ਨੇ, ਚੰਗਾ ਹੋਵੇ ਜੇ ਇਸ ਪੱਖ ਤੋਂ। ਇੱਕ ਚੀਜ਼ ਹੋਰ ਜਿਹੜੀ ਗੱਲ ਕਹਿਣੀ ਸੀ ਵੀ ਇਹ ਜਿਹੜੀ ਚੋਣ ਜਿੱਤੀ ਹੈ ਨਾ ਜਲੰਧਰ ਵਾਲੀ ਜਿਹੜੀ ਚੋਣ ਜਿੱਤੀ ਹੈ, ਸਾਡੀਆਂ ਨਗਰਾਂ ਕਿਤੇ ਜਿੱਤ ਨਹੀਂ ਹੁੰਦਿਆ ਹੈ ਕਿਉਂਕਿ ਜਿਹੜੀ 65% ਲੋਕਾਂ ਦੇ ਉੱਤੇ ਜਿਹੜੀ ਆ ਉਹ 35% ਜਾਂ 34% ਵਾਲੇ ਰਾਜ ਕਰਨ ਤੇ 65% ਵਾਲੇ ਜਿਹੜੇ ਨੇ ਉਹ ਜਿਹੜੇ ਉਦਾਂ ਹੀ ਹੈ, ਉਹਦੇ ਕਿਸੇ ਨੂੰ ਪਸੰਦ ਹੀ ਨਹੀਂ ਕਰਦੇ। ਪਰ ਜੇ ਜਿੱਤ ਵੀ ਲਈ ਸੀ ਤੇ ਇਹਨੇ ਵੀ ਹੈਂਕੜ ਬਾਅਦ ਚ ਨਹੀਂ ਆ ਜਾਣਾ ਚਾਹੀਦਾ ਵੀ ਅਸੀਂ ਇੱਕ ਜਿਹੜਾ ਬੜਾ ਵੱਡਾ ਖਰੇ ਜੰਗ ਜਿੱਤ ਲਈ। ਚੰਗਾ ਹੁੰਦਾ ਜੇ ਇਸ ਚੋਣ ਨੂੰ ਜਿੱਤਣ ਦੇ ਨਾਲ ਇਹ ਅਹਿਸਾਸ ਜ਼ਰੂਰ ਹੁੰਦਾ ਵੀ ਅਸੀਂ ਲੋਕਾਂ ਦੇ ਕੰਮ ਨਹੀਂ ਕਰਾਏ, ਵਿਕਾਸ ਕੁਝ ਨਹੀਂ ਕੀਤਾ 14-15 ਮਹੀਨਿਆਂ ਚ, ਪਰ ਸਾਨੂੰ ਲੋਕਾਂ ਨੇ ਸਾਡੇ ਤੇ ਫਿਰ ਭਰੋਸਾ ਕਰ ਲਿਆ, ਫਿਰ ਸਾਨੂੰ ਜਿਤਾ ਦਿੱਤਾ। ਸੋ ਇਹ ਕੱਛਾ ਵਜਾਉਣ ਨਾਲ ਚੰਗਾ ਹੋਵੇ ਜੇ ਆਪਣੇ ਆਪ ਚ ਕੰਮ ਕਰਨ ਪੰਜਾਬ ਦੇ ਵਿੱਚ ਕੰਮ ਕਰਨ। ਜੇ ਇਹਨਾਂ ਨੇ ਜਲੰਧਰ ਨੂੰ ਜਾਂ ਬਾਕੀ ਹੋਰ ਜਿਹੜੀਆਂ ਜਲੰਧਰ ਦੀਆਂ ਡਿਮਾਂਡਸ ਨੇ ਜਿਹੜੇ ਉਹਨਾਂ ਦੇ ਫੰਡ, ਇਹ ਨੀ ਵੀ ਤੁਸੀਂ 96 ਲੱਖ ਰੁਪਇਆ ਜਾਂ 1 ਕਰੋੜ ਰੁਪਇਆ ਜਾਰੀ ਕਰਤਾ ਤੇ ਉਹ ਜਾਰੀ ਕੀਤਾ ਇੰਪਲੀਮੈਂਟ ਨਹੀਂ ਕੀਤਾ, ਵਿਕਾਸ ਵੱਲ ਵਿਕਾਸ ਦਾ ਕੋਈ ਨਵਾਂ ਪ੍ਰੋਜੈਕਟ ਨਹੀਂ ਅਜੇ ਆਇਆ ਵੀ ਇਸ ਥਾਂ ਦੇ ਉੱਤੇ ਜਿਹੜਾ ਰੁਪਇਆ 1 ਤਰੀਕ ਤੋਂ ਲੈ ਕੇ 1 ਤਰੀਕ ਤੱਕ ਜਿਹੜਾ ਕੰਪਲੀਸ਼ਨ ਕੀਤੀ ਜਾਏਗੀ। ਇਸ ਕਰਕੇ ਚੰਗਾ ਹੋਵੇ ਤੇ ਪੰਜਾਬ ਦੇ ਜਿਹੜੀਆਂ ਜਿਸ ਆਧਾਰ ਦੇ ਉੱਤੇ ਇਲੈਕਸ਼ਨਾਂ ਲੜੀਆਂ ਗਈਆਂ ਸੀ। ਦੂਜੀ ਗੱਲ ਮੈਂ ਜਿਹੜੀ ਕਰਦਾ ਕਿਉਂਕਿ ਇਹ ਆਮ ਆਦਮੀ ਪਾਰਟੀ ਸਿਰਫ 2 ਤਰੀਕੇ ਨਾਲ ਇਹਨਾਂ ਦਾ ਜਨਮ ਹੋਇਆ ਸੀ। ਪਹਿਲਾ ਇਹ ਸੀ ਲੋਕਪਾਲ, ਅਸੀਂ ਜਿਹੜਾ ਲੋਕਪਾਲ ਬਣਾਵਾਂਗੇ ਸੈਂਟਰ ਦੇ ਉੱਤੇ, ਜਿਹੜਾ ਸੀ ਰਾਸ਼ਟਰਪਤੀ ਲੈਵਲ ਦੀ ਉਹਦੀ ਜਿਹੜੀ ਉਹਨੇ ਉਹਨੂੰ ਕਰਨਾ ਸੀ ਸੁਪਰੀਮ ਕੋਰਟ ਨੇ, ਪਰ ਸਟੇਟ ਲੈਵਲ ਦੇ ਉੱਤੇ ਇਹ ਸੀ ਵੀ ਅਸੀਂ ਸਟੇਟਾਂ ਦੇ ਅੰਦਰ ਵੀ ਲੋਕਪਾਲ ਬਣਾਵਾਂਗੇ ਤਾਂ ਕਿ ਲੋਕਪਾਲ ਨਿਰਪੱਖ ਹੋ ਕੇ ਕੰਮ ਕਰੇਗਾ, ਜਿਹਨਾਂ ਜਿਹਦੀ ਨਿਯੁਕਤੀ ਜਿਹੜੀ ਹੈ ਆਪਣੀ ਪਾਰਟੀ ਦਾ ਜਨਮ ਹੋਇਆ ਹੋਵੇ ਤੇ ਅਸੀਂ ਉਹਨਾਂ ਸਾਰਿਆਂ ਨੂੰ ਛੱਡ ਕੇ
ट्रांसपोर्ट दी जिहड़ियां बसां नूं हुण पहलां तां इहनां ने अड कर लिया हुण किदां उह उस रोडवे दे अंदर उहनूं मर्ज कीता जा रिहा रोडवेज नूं सुधारिया नहीं गया रोडवेज दा बसा दा कोई जिहड़े कर्मचारी ने उह हड़ताल ते ने कंडक्टर ड्राइवर रोज बसा बंद करके बैठे होंगे ने उन्हां नूं सुधारन की बजाए मतलब मर्ज कर देना बिना सोचे समझे सारा कुछ किया जा रहा चंगा है भी उन्हां कंडक्टर ड्राइवर का जेडे एम्पलाइज ने उन्हां नूं एक सांझे थां बिठा के उन्हां दे मसले हल किए जाण टीचरां दे मसले हल शुक्रिया लाल साहब सो इस करके ये लाजमी है भी इन्हां नूं सुधार करना चाहिए ता ही 2024 दीआं इलैक्शनां दे अपना प्रदर्शन जिहड़ा उह दिखा सकदे ने नहीं तां बुरी तरह मतलब जिहड़ा हैगा लोक जे लिया सकदे ने तो फिर इन्हां नूं फूंजे भी लाउण दा उन्हां कोल पावर है जी जी शुक्रिया लाल साहब बहुत बहुत शुक्रिया तुहाडा बहुत बहुत धन्यवाद जी। ये साढ़े नाल निरंजन सिंह जी लहल कैनेडा तो। दोस्तों तुहानू साडी अज दी चर्चा किस तरह की लगी अपने विचार अपने सुझाव सानू जरूर दे दिया करो कल फिर मिलांगे इसे समय इसे चैनल से तद तक लई सानू इजाजत दिओ रब राखा।